जी जिमी ब्रावो सारे जस टीवी देख रहे दर्शकों सत श्री अकाल। तुसी देख रहे हो लाइव शो कम्युनिटी कनेक्ट जो आप हर ट्यूजडे हर मंगलवार 11 तो 12 सोमवार 11 तो 12 लाइव शो पेश करते हैं कम्युनिटी दी गल्लां बारे जां जिहड़ियां अपने जो वीकेंड ते भी चलिया हुंदा है उहदे बारे आपां अपडेट करते हैं। कल भी अपडेट कीती सी कुछ अपडेट जिहड़ियां अज ने उह अज करनियां भी जरूरी ने ते उह अपडेट आपां अज थोनों जरूर जान रूबरू करावे कि जो कम्यूनिटी के हो रहा कम्यूनिटी के किड़िया नवी सेवाव जैके आ रहे हैं जम्यूनिटी के जोड़े नवे यंगस्टर अपने आ रहे हैं उन्होंने आप किस पास लाना चाहते हैं गुरु घर के नाल भी अपनी अपडेट होंगी रही है। लेकिन फिर भी जे तुम इस शो का हिस्सा बनना चाहते हो तो कॉल भी कर सकते हो जोड़ा साढ़े हेठ लिखे स्क्रीन पर नंबर आ रहे हैं जा मैनू ईमेल करके भी दस सकते हो कि आप इस बारे गलबात करनी चाहते मेरा ईमेल है broad@justbroadcasting.com तो मेरा फोन नंबर जो मैं हर बार बोलता कि तुम परसनल लेवल से ऑफ एयर जाके भी मैं कॉल कर सकते हो 317-538-5385 पर फिर भी एक तो बार फिर यह रिमाइंडर करा लगना कि कोई भी कम्यूनिटी की गल हो किस तरह की भी गल हो कम्यूनिटी बचाने वाली होवे जां जिहड़ी कोई आने वाली मुसीबत है वह होवे जिस तरह के मैं एक जरूर गल सांझी करनी चाहता कि आप वीकेंड ते ही मैनू एक फोन आया कि मेरी सोशल सिक्योरिटी चोरी हो गई है तो सोशल सिक्योरिटी डिपार्टमेंट चो बोलते हैं कि अपनी सारी इनफॉर्मेशन दे तो वह बंदा बिल्कुल फ्रॉड सी बाद विच मैं उसकी कॉल भी रिकॉर्ड की और उन्होंने इन डिटेल तक पूछा कि वह बंदा इन्ना झूठ बोलता सी बाहरली किसी कंट्री तो कर रहा है कि इतने जिहड़ा सोशल सिक्योरिटी डिपार्टमेंट आ वह कभी किसी नूं कॉल नहीं करता ये मेरे नाल खुद बीती ये मैनू पता सी करके मैं तो उन्होंने उदों पछाण गया जो कहता कि सोशल सिक्योरिटी तेरी चोरी हो चुकी सोशल सिक्योरिटी चोरी नहीं होंगी क्योंकि सोशल सिक्योरिटी के उपर कोई चोरी होने वाला समान नहीं सोशल सिक्योरिटी चोरी करके तुसी दो चार चीज़ा जरूर कर सकते लेकिन फड़े जाओगे। और इस तरह ही दूसरा फ्रॉड जो चल पाया वह है काफ़ी चिर तो चल आ रहा जो थोड़ा कॉल आँदी है तो जरूर बचो है IRS का मैं अपडेट करनी चाहता अपने पंजाबी भैन भरावान कि IRS कभी भी थोड़े कॉल नहीं करती और वो जदों भी पाऊगी थोनू लैटर आऊगी कि तुसी IRS दे पैसे देने ने जां जिहड़ा IRS दा बिल आ वो थोनू कदी चल के नहीं आउंदा जी। मैं इह जिहड़ियां छोटी छोटियां अपडेट आ वो पंजाबी कम्यूनिटी जरूर दसणी चाहुंदा कि एक नवां जिहड़ा होर भी फ्रॉड सुन विच आया वो सानू उस दी भी कॉल आई मैं खुद स्टोर ते खड़ा सी कि तुहाडा IPL दा जिहड़ा बिल आ वो असीं कट्टण आउण लगे आ नहीं तां हुणे ही फोन दे राहीं भरो। ते लकली जदों मैं उस दे बारे इनकुआरी कीती वाइफ मेरी ने मेरे नाल सी वो कहिंदी बैल दा दित्ता होया चैक भी कैश हुई हुई है। मैं ये जिहड़ियां छोटी छोटियां अपडेट तां दे रहा क्योंकि कम्यूनिटी दे विच काफ़ी लोगों तो पैसा लिजा चुके आ। एक होर अपडेट जिहड़ी मेरे ट्रकिंग वीरां लई आ कि थोनू कॉल आउंदी आ कि थोड़ा ड्राइवर इत्थे पुलिस ने घेरिया होया ते तुसीं जिहड़ी उहदा उहनू ट्रक नूं टो करवाउण दा थोड़ा उहनूं इन्ना खर्चा लगना ते राइट वे जिहड़ी आ काम चैक भेजो काम चैक सारे ट्रक वीर जाणदे ने कि एक ऐसी चैक आ जिहड़ी राइट वे कैश हो जाती उहदा भी फ्रॉड काफ़ी चलिया होया। ये छोटे छोटे फ्रॉड ने जिहड़े मैं अपने इस चैनल के थ्रू ये दसना चाहुंदा कि ये चीज़ां रोज़ विचरदियां ने तुसीं इन्हां दे नाल अवेयर होवो होर जे थोनू भी किसी चीज़ का पता तुसीं भी सानू कॉल करके जरूर दस सकते हो कि तुसीं जी आ जिहड़ा आ लैके आओ तो आपां उहनूं जरूर लैके आवांगे जां उह तों अवेयर करांगे जिन्ने भी अपने भैन भरा जिथे भी सुनते हैं चाहे वह इंग्लैंड सुनते हो कैनेडा सुनते हो जां आस्ट्रेलिया किते भी सुनदे होण आपां इह दसणा चाहुंदे आ कि जिहड़े छोटे छोटे फ्रॉड ने इह हुण ऑनलाइन करके बहुत चल पए ने और थोनू इत्थे तक भी मैनूं तां कॉलां आईआं ने कि साडे जिहड़े घर दे बिल ने उह भी कट्टे जाणे ने जे असीं आ पैसे ना भरे बाद विच पता लगदा कि इह फ्रॉड आ। पर फिर भी तुसीं हर इक बंदा जो भी साडे जिन्ने दर्शक सुन रहे ने उह आपणे आप नूं अवेयर करो इन्हां चीज़ां तों कि इह जिहड़े फ्रॉड आ इह काफ़ी चल पिया और उह कॉलां भी उह बंदे दे लैंग्वेज तों पता लग जांदा कि उह किसी बाहरली कंट्री तो कॉल कर रहे हैं क्योंकि जो IRS वाले कॉल करते हैं उन्होंने इंग्लिश जो डायलॉग आ वो तो पता लग जाता कि ये IRS वाले ने मैं तो फोन चकद सारी पता लग जाता मैंने तो कि ये जो फ्रॉड आ फ्रॉड इन्नी दूर तक बढ़ गया कि वह हुण पंजाबी विच भी करन लग पाया कि तुसीं जी अपने घर के बिल दिओ सानू तो बिलों के अकाउंट नंबर दिओ तो असीं तुहानूं डिस्काउंट देवांगे वह बंदे कोई डिस्काउंट नहीं दे रहा सिर्फ थोड़ी इनफॉर्मेशन निकालने के लिए कर रहा भी तुसीं किसी तरह उन्होंने अपनी इनफॉर्मेशन दे दिओ ता कि थोड़ा घर का बिल एड्रैस लैके थोड़े नाँ ते ही फोन लग जाता थोड़े नाँ ते ही इंटरनेट लग जाता वो 6-7 महीने बाद थोनू पता लगना कि थोड़े नाँ ते आह फलानी स्टेट के डिश लगी हुई है जां
ਫਲਾਨੀ ਸਟੇਟ ਦੇ ਵਿੱਚ ਘਰ ਦਾ ਬਿੱਲ ਜਿਹੜਾ ਉਹ ਤੁਹਾਡੇ ਨਾਂ 'ਤੇ ਔਨ ਕਰਾ ਲਿਆ ਅਤੇ 6 ਮਹੀਨੇ ਬਾਅਦ ਉਹ ਯੂਟਿਲਿਟੀ ਕੰਪਨੀ ਤੁਹਾਨੂੰ ਦੱਸਦੀ ਆ ਕਿ ਤੁਹਾਡਾ ਇੰਨਾ ਜਿਹੜਾ ਜੀ ਇਹ ਬਿੱਲ ਖੜਾ ਹੈਗਾ। ਇਹ ਛੋਟੀਆਂ ਛੋਟੀਆਂ ਗੱਲਾਂ ਨੇ ਜਿਹੜੀਆਂ ਕਮਿਊਨਿਟੀ ਦੇ ਵਿੱਚ ਆਪਾਂ ਨਹੀਂ ਕਦੀ ਕਰਦੇ ਜਾਂ ਆਪਣੇ ਨਿਆਣਿਆਂ ਨੂੰ ਵੀ ਨਹੀਂ ਦੱਸਦੇ। ਸਪੈਸ਼ਲੀ ਜਿਹੜੇ ਇੱਥੇ ਦੇ ਬਹੁਤ ਨਿਆਣੇ ਨੇ ਉਹ ਵਿਚਾਰੇ ਬਹੁਤ ਸਿੱਧੇ ਨੇ, ਸਿੱਧੇ ਮਤਲਬ ਇਹ ਨਹੀਂ ਕਿ ਸਦਾਈ ਨੇ, ਉਹ ਬਹੁਤ ਸਾਫ਼ ਦਿਲ ਦੇ ਨੇ, ਉਹ ਇਹਨਾਂ ਗੱਲਾਂ ਤੋਂ ਅਵੇਅਰ ਨਹੀਂ ਹੈਗੇ। ਆਪਣੇ ਨਿਆਣਿਆਂ ਨੂੰ ਜ਼ਰੂਰ ਅਵੇਅਰ ਕਰੋ ਕਿ ਉਹ ਕਾਲਜ ਜਾਂਦੇ ਨੇ ਜਾਂ ਹਾਈ ਸਕੂਲ ਜਾਂਦੇ ਨੇ, ਕਿ ਉਹਨਾਂ ਦੀ ਜਿਹੜੀ ਇਨਫੋਰਮੇਸ਼ਨ ਹੈ ਉਹ ਜ਼ਰੂਰ ਡੈਕ ਕਰਨ ਕਿ ਕੌਣ ਕਿਹਨੂੰ ਦੇ ਰਹੇ ਆ, ਤੁਸੀਂ ਸੋਸ਼ਲ ਸਿਕਿਉਰਿਟੀ ਨੰਬਰ ਕਿਹਨੂੰ ਦਿੱਤਾ, ਜਾਂ ਆਪਣਾ ਜਿਹੜੀ ਪਰਸਨਲ ਇਨਫੋਰਮੇਸ਼ਨ ਹੈ ਉਹ ਲੈ ਕੇ ਕੀ ਕਰ ਰਹੇ ਆ। ਬੈਸਟ ਤਾਂ ਇਹ ਹੈ ਕਿ ਤੁਸੀਂ ਇੱਕ ਛੋਟੀ ਜਿਹੀ ਸਰਵਿਸ ਆ ਜਿਹੜੀ ਐਕਸਪੀਰੀਅੰਸ ਦੀ ਹੈਗੀ ਆ, 2-3 ਕ੍ਰੈਡਿਟ ਏਜੰਸੀਆਂ ਜਿਹਨਾਂ ਤੋਂ ਤੁਸੀਂ $20 ਮੰਥਲੀ ਸਰਵਿਸ ਲੈ ਕੇ ਰੱਖ ਸਕਦੇ ਹੋ, ਔਰ ਐਵਰੀ ਮੰਥ ਆਪਣਾ ਕ੍ਰੈਡਿਟ ਚੈੱਕ ਕਰੋ ਕਿ ਕਿਹਨੇ ਇਨਕੁਆਇਰੀ ਕੀਤੀ, ਕਿਹੜੀ ਕੰਪਨੀ ਨੇ ਤੁਹਾਡੇ 'ਤੇ ਇਨਕੁਆਇਰੀ ਪਾਈ, ਜਾਂ ਨਵਾਂ ਕੋਈ ਕ੍ਰੈਡਿਟ ਤਾਂ ਨਹੀਂ ਤੁਹਾਡੇ ਨਾਂ 'ਤੇ ਚੜ ਗਿਆ, ਜੇ ਕਿਤੇ ਤੁਸੀਂ IPL ਨੇ ਪਾਈ ਜਾਂ ਕਿਸੇ ਸਟੇਟ ਵਾਈਜ਼ ਤੁਸੀਂ ਨਹੀਂ ਰਹਿੰਦੇ, ਉੱਥੋਂ ਦੀ ਇਨਕੁਆਇਰੀ ਪਈ ਹੋਈ ਆ, ਤੁਹਾਨੂੰ ਪਤਾ ਲੱਗ ਸਕਦਾ ਉੱਥੋਂ ਐਵਰੀ ਮੰਥ ਕਿ ਸਾਡੇ ਜਿਹੜਾ ਪਰਸਨਲ ਇਨਫੋਰਮੇਸ਼ਨ ਨਹੀਂ ਚੋਰੀ ਹੋਈ। ਇਹ ਬਹੁਤ ਹੀ ਜ਼ਰੂਰੀ ਆ ਜੇ ਇਸ ਕੰਟਰੀ ਦੇ ਵਿੱਚ ਰਹਿਣਾ, ਤੁਹਾਡੀ ਜਿਹੜੀ ਪਰਸਨਲ ਇਨਫੋਰਮੇਸ਼ਨ ਆ ਉਹਦੇ ਉੱਤੇ ਇੱਕ ਨਿਗਾਹ ਰੱਖਣੀ। ਇਹ ਬਹੁਤ ਛੋਟੀ ਜਿਹੀ ਸਰਵਿਸ ਆ, $20 ਬਹੁਤ ਥੋੜ੍ਹਾ ਅਮਾਊਂਟ ਆ ਜਿਹੜਾ ਤਿੰਨੇ ਕ੍ਰੈਡਿਟ ਏਜੰਸੀਆਂ ਤੁਹਾਨੂੰ ਉਹ ਸਰਵਿਸ ਪ੍ਰੋਵਾਈਡ ਕਰ ਦਿੰਦੀਆਂ। ਅਤੇ ਛੋਟੀਆਂ ਛੋਟੀਆਂ ਗੱਲਾਂ ਨੇ ਕਮਿਊਨਿਟੀਆਂ ਜਿਹੜੀਆਂ ਮੇਰੇ ਦੇਖਣ ਵਿੱਚ ਆਈਆਂ, ਜਾਂ ਮੈਨੂੰ ਸੱਜਣਾ ਨੇ ਦੱਸਿਆ ਕਿ ਜੀ ਆਹ ਗੱਲਾਂ ਤੋਂ ਅਵੇਅਰ ਕਰੋ। ਇਹ ਛੋਟੇ ਛੋਟੇ ਨੇ ਫਰੋਡ ਜਿਹੜੇ ਹੁਣ ਚੱਲ ਪਏ ਨੇ, ਤੁਹਾਡਾ ਬੈਂਕ ਅਕਾਊਂਟ ਮੰਗਦੇ ਨੇ ਕਿ ਤੁਹਾਨੂੰ, ਇੱਥੇ ਤੱਕ ਵੀ ਕਾਲਾਂ ਆ ਚੁੱਕੀਆਂ ਕਿ ਜੀ ਤੁਸੀਂ ਲਾਟਰੀ ਜਿੱਤ ਗਏ, ਅਸੀਂ ਤੁਹਾਨੂੰ ਪੈਸੇ ਭੇਜਣ ਲੱਗੇ ਹਾਂ। ਉਹ ਕੋਈ ਪੈਸਾ ਨਹੀਂ ਭੇਜਦੇ, ਸਿਰਫ ਅਤੇ ਸਿਰਫ ਤੁਹਾਡਾ ਅਕਾਊਂਟ ਨੰਬਰ ਉਹਨੂੰ ਚਾਹੀਦਾ ਹੁੰਦਾ ਤਾਂ ਕਿ ਉਹ ਜਿਹੜੇ ਤੁਹਾਡੇ ਪੈਸੇ ਆ ਉਹ ਕਢਾ ਸਕਣ। ਅਤੇ ਆਪਣੇ ਸਪੈਸ਼ਲੀ ਕ੍ਰੈਡਿਟ ਕਾਰਡਾਂ ਦੇ ਇੱਦਾਂ ਦੇ ਫੋਨ ਵੀ ਆਉਂਦੇ ਨੇ ਜੀ, ਤੁਹਾਡਾ ਕ੍ਰੈਡਿਟ ਕਾਰਡ ਦਾ ਪੂਰਾ ਬਿੱਲ ਮਾਫ਼ ਕਰਾ ਦਿੰਦੇ ਆ। ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ ਬਣੀ ਜਾਂ ਕੋਈ ਏਜੰਸੀ ਨਹੀਂ ਬਣੀ ਕਿ ਤੁਹਾਡਾ ਕ੍ਰੈਡਿਟ ਮਾਫ਼ ਕਰਾ ਦੇਵੇ। ਇਹ ਹੋ ਸਕਦਾ ਕਿ ਤੁਸੀਂ ਕ੍ਰੈਡਿਟ ਕਾਰਡ ਦੀਆਂ ਕਿਸ਼ਤਾਂ ਬੰਦ ਕਰ ਦਿੱਤੀਆਂ ਅਤੇ ਕੋਈ ਏਜੰਸੀ ਜਿਹੜੀ ਆ ਕਲੈਕਸ਼ਨ ਏਜੰਸੀ ਆ ਉਹ ਤੁਹਾਡਾ ਥੋੜ੍ਹੇ ਪੈਸੇ ਲੈ ਕੇ ਫੈਸਲਾ ਕਰਾ ਦਿੰਦੀ, ਲੇਕਿਨ ਉਹ ਪਹਿਲਾਂ ਤੁਹਾਨੂੰ ਲੈਟਰ ਪਾਉਂਦੇ ਆ, ਉਹਨਾਂ ਕੋਲ ਪੂਰਾ ਸਬੂਤ ਹੁੰਦਾ। ਵਿਦਾਊਟ ਲੈਟਰ ਕਿਸੇ ਨੂੰ ਕੋਈ ਇਨਫੋਰਮੇਸ਼ਨ ਨਾ ਦਿਓ। ਜਿਹੜਾ ਬੰਦਾ ਕਹਿ ਰਿਹਾ ਅੱਜ ਦੇ ਜ਼ਮਾਨੇ 'ਚ ਕਿ ਔਨਲਾਈਨ 'ਤੇ ਜੀ ਸਾਨੂੰ ਸਾਡੇ ਮਿਲ ਗਿਆ, ਕੋਈ ਔਨਲਾਈਨ 'ਤੇ ਨਹੀਂ ਹੁੰਦਾ। ਮੈਨੂੰ ਇੱਥੇ ਤੱਕ ਵੀ ਕਾਲਾਂ ਆ ਚੁੱਕੀਆਂ ਕੁਛ ਸੱਜਣਾਂ ਦੀਆਂ ਕਿ ਉਹਨਾਂ ਨੂੰ ਕਿਹਾ ਗਿਆ ਕਿ ਜੀ ਤੁਹਾਡਾ ਜਿਹੜਾ ਤੁਹਾਡੇ 'ਤੇ IRS ਨੇ ਕੇਸ ਪਾ ਤਾ, ਤੁਹਾਡੇ 'ਤੇ ਆਹ ਲੀਨ ਲਾ ਤੀ। ਕੋਈ IRS ਲੀਨ ਨਹੀਂ ਲਾਉਂਦੇ, ਕੁਛ ਨਹੀਂ ਹੁੰਦਾ, ਸਿਰਫ ਇਹ ਜਿਹੜੇ ਫਰੋਡ ਵਾਲੇ ਆ ਉਹ ਕਰਦੇ ਨੇ। IRS ਪਹਿਲਾਂ ਤੁਹਾਨੂੰ ਚਿੱਠੀ ਪਾਉਂਦਾ, ਸੇਮ ਤਰ੍ਹਾਂ ਹੀ ਡਿਪਾਰਟਮੈਂਟ ਰੈਵਨਿਊ ਵਾਲਿਆਂ ਦੇ ਵੀ ਫਰੋਡ ਚੱਲਿਆ ਕਿ ਅਸੀਂ ਡਿਪਾਰਟਮੈਂਟ ਆਫ ਇੰਡੀਆਨਾ ਡਿਪਾਰਟਮੈਂਟ ਆਫ ਰੈਵਨਿਊ ਤੋਂ ਬੋਲਦੇ ਹਾਂ, ਤਾਂ ਕਿ ਕਿਉਂਕਿ ਇੰਡੀਆਨਾ ਡਿਪਾਰਟਮੈਂਟ ਆਫ ਰੈਵਨਿਊ ਤੁਹਾਨੂੰ ਕਦੀ ਕਾਲ ਨਹੀਂ ਕਰਦਾ ਬਿੱਲ ਲਈ, ਉਹ ਚਿੱਠੀ ਪਾਉਂਦੇ ਨੇ, ਲੈਟਰ ਆਉਂਦੀ ਬਕਾਇਦਾ ਕਿ ਤੁਸੀਂ ਆਹ ਤੁਹਾਡਾ ਅਮਾਊਂਟ ਹੈ ਜਿਹੜਾ ਉਹ ਇੰਨਾ ਖੜਾ ਹੈ। ਪਰ ਫਿਰ ਵੀ ਮੈਂ ਜੇ ਕੋਈ ਭੈਣ ਭਰਾ ਕਿਸੇ ਗੱਲ ਤੋਂ ਨਹੀਂ ਜਾਣਦਾ ਜਾਂ ਉਹਨੂੰ ਇਸ ਗੱਲ ਦਾ ਨਹੀਂ ਪਤਾ, ਜ਼ਰੂਰ ਤੁਸੀਂ ਮੈਨੂੰ ਪਰਸਨਲ ਨੰਬਰ 'ਤੇ ਕਾਲ ਕਰ ਸਕਦੇ ਹੋ, ਜਾਂ ਇਸ ਸ਼ੋਅ 'ਤੇ ਵੀ ਤੁਸੀਂ ਕਾਲ ਕਰਕੇ ਸਾਨੂੰ ਅਪਡੇਟ ਕਰ ਸਕਦੇ ਹੋ ਕਿ ਆਹ ਜਿਹੜੀ ਚੀਜ਼ ਆ ਜੀ ਇਹ ਸਾਨੂੰ ਕਿੱਥੋਂ ਆਵੇ, ਜਾਂ ਸਪੈਸ਼ਲੀ ਜਿਹੜੇ ਬਾਹਰਲੀਆਂ ਸਟੇਟਾਂ ਤੋਂ ਆਉਂਦੇ ਨੇ ਉਹ ਇੱਥੇ ਆ ਕੇ ਉਹਨਾਂ ਨੂੰ ਉਹ ਫਰੋਡ ਦੇ ਵਿੱਚ ਜ਼ਿਆਦਾ ਫਸ ਜਾਂਦੇ ਨੇ ਕਿ ਨਵੇਂ ਹੁੰਦੇ ਨੇ, ਜਾਂ ਜਿਹੜੇ ਨਵੇਂ ਜਿਹੜੇ ਜ਼ਿਆਦਾ ਇੰਡੀਆ ਤੋਂ ਆਇਆ ਨੂੰ ਥੋੜ੍ਹਾ ਚਿਰ ਹੋਇਆ ਉਹ ਫਸ ਜਾਂਦੇ ਨੇ ਇਹਨਾਂ ਗੱਲਾਂ ਦੇ ਵਿੱਚ ਕਿ IRS ਨੇ ਸਾਨੂੰ ਚੌਕੇ ਲੈ ਜਾਣਾ। ਜਾਂ ਕਈ ਭੈਣਾਂ ਭਰਾ ਮੈਨੂੰ ਵੀਕਐਂਡ 'ਤੇ ਇੱਕ ਹੋਰ ਵੀ ਸ਼ਿਕਾਇਤ ਮਿਲੀ ਕਿ ਜਿਹੜੇ ਨਵੇਂ ਇੰਡੀਆ ਤੋਂ ਆਏ ਹੋਏ ਗ੍ਰੀਨ ਕਾਰਡ ਦੇ ਆਏ ਹੋਏ ਉਹਨਾਂ ਨੂੰ ਘਰਾਂ ਦੇ ਵਿੱਚ ਸਪੈਸ਼ਲੀ ਔਰਤਾਂ ਨੂੰ ਤੰਗ ਕੀਤਾ ਜਾਂਦਾ ਕਿ ਕਿਉਂਕਿ ਉਹਨਾਂ ਨੂੰ ਇੱਥੇ ਪਤਾ ਨਹੀਂ ਹੁੰਦਾ ਕਿਸੇ ਚੀਜ਼ ਬਾਰੇ, ਉਹਨਾਂ ਦੇ ਲੋਅ ਐਂਡ ਆਰਡਰ ਬਾਰੇ ਜਾਂ ਉਹਨਾਂ ਦੇ ਰਾਈਟ ਬਾਰੇ ਵੀ ਸਾਡਾ ਕੀ ਰਾਈਟ ਆ, ਉਹ ਉਹਨਾਂ ਨੂੰ ਤੰਗ ਕੀਤਾ ਜਾਂਦਾ। ਸਪੈਸ਼ਲੀ ਜਿਹੜੇ ਇਸ ਕੇਸ ਹੈ ਜ਼ਰੂਰ ਸਾਨੂੰ ਕੰਟੈਕਟ ਕਰੋ, ਔਰ ਅਸੀਂ ਇਸ ਗੱਲ ਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਕਿ ਜੋ ਵੀ ਭੈਣ ਭਾਈ ਜਿਹੜਾ ਸਾਡਾ ਇੱਥੇ ਆ ਗਿਆ ਜਿਹਨੂੰ ਨਹੀਂ ਪਤਾ ਕਿਸੇ ਗੱਲ ਬਾਰੇ ਕਿ ਮੇਰਾ ਕਾਨੂੰਨੀ ਤੌਰ 'ਤੇ ਕੀ ਹੱਕ ਹੈ ਜਾਂ ਮੇਰੇ ਕਾਨੂੰਨੀ ਤੌਰ 'ਤੇ ਕੀ ਅਧਿਕਾਰ ਆ, ਜਾਂ ਮੈਂ ਗ੍ਰੀਨ ਕਾਰਡ 'ਤੇ ਆਇਆ ਸਾਨੂੰ ਇਸ ਗੱਲ ਦੀ ਤੰਗੀ ਆ, ਜੋ ਵੀ ਹੈ ਜੇ ਤੁਸੀਂ ਉਹ ਗੱਲ ਲੈ ਕੇ ਮੂਹਰੇ ਆਉਂਗੇ, ਜੇ ਤੁਹਾਡੀ ਆਈਡੈਂਟੀ ਜਿਹੜੀ ਕੱਲ੍ਹ ਵੀ ਮੈਂ ਕਿਹਾ ਸੀ ਕਿ ਜੇ ਆਈਡੈਂਟੀ ਤੁਹਾਡੀ ਅਸੀਂ ਹਾਈਡ ਰੱਖਣੀ ਆ ਉਹ ਵੀ ਰੱਖ ਸਕਦੇ ਹਾਂ। ਜਿਹੜੀਆਂ ਕਮਿਊਨਿਟੀ ਦੀਆਂ ਪ੍ਰੋਬਲਮਾਂ ਨੇ ਉਹ ਜਦੋਂ ਤੱਕ ਸਾਡੇ ਤੱਕ ਨਹੀਂ ਆਉਣਗੀਆਂ ਅਸੀਂ ਉਹਨਾਂ ਨੂੰ ਕੋਈ ਰੋਕ ਨਹੀਂ ਲਾ ਸਕਦੇ, ਕੋਈ ਫਿਕਸ ਨਹੀਂ ਕਰ ਸਕਦੇ। ਕੋਈ ਵੀ ਜਿਹੜੀ ਗੱਲ ਆ ਜੇ ਤੁਸੀਂ ਡਾਕਟਰ ਕੋਲ ਜਾਂਦੇ ਆ ਉਹ ਤੁਹਾਨੂੰ ਉਸੇ ਚੀਜ਼ ਦੀ ਦਵਾਈ ਦਊਗਾ ਜੋ ਤੁਸੀਂ ਉਹਨੂੰ ਦੱਸੋਗੇ। ਜੇ ਤੁਹਾਡਾ ਸਿਰ ਦੁਖਦਾ ਅਤੇ ਤੁਸੀਂ ਕਹੋ ਜੀ ਢਿੱਡ ਦੁਖਦਾ, ਫਿਰ ਸਿਰ ਦੁਖਣ ਦੀ ਦਵਾਈ ਨਹੀਂ ਦਊਗਾ, ਉਹ ਢਿੱਡ ਦੁਖਣ ਦੀ ਦਊਗਾ। ਕਿਉਂਕਿ ਡਾਕਟਰ ਵਕੀਲ ਔਰ ਆਪਣੇ ਜਿਹੜੇ ਗੁਰੂ ਘਰ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਜਿਹਨਾਂ ਨੂੰ ਆਪਾਂ ਗ੍ਰੰਥੀ ਸਿੰਘ ਕਹਿੰਦੇ ਹਾਂ, ਜੇ ਤੁਸੀਂ ਉਹਨਾਂ ਨੂੰ ਸਲਾਹ ਪੁੱਛੋਗੇ ਤਾਂ ਉਹ ਤੁਹਾਨੂੰ ਸਹੀ ਸਲਾਹ ਦੇਣਗੇ ਜੀ, ਤੁਸੀਂ ਸੁਬਹਾ ਸ਼ਾਮ ਬਾਣੀ ਪੜ੍ਹੋ ਜਾਂ ਡਾਕਟਰ ਕੋਲ ਜਾਓਗੇ, ਜੇ ਉਹ ਤੁਹਾਨੂੰ ਮੈਡੀਕਲ ਪ੍ਰੋਬਲਮ ਹੈ ਜੇ ਤੁਸੀਂ ਦੱਸੋਗੇ ਤਾਂ ਉਹ ਸਹੀ ਸਲਾਹ ਦਊਗਾ। ਇਸੇ ਤਰ੍ਹਾਂ ਹੀ ਜੇ ਵਕੀਲ ਕੋਲ ਜਾਂਦੇ ਹਾਂ, ਜੇ ਵਕੀਲ ਨੂੰ ਤੁਸੀਂ ਆਪਣਾ ਪੂਰਾ ਕੇਸ ਸਮਝਾ ਦਿਓ ਤਾਂ ਫਿਰ ਵਕੀਲ ਤੁਹਾਨੂੰ ਦੱਸ ਦਿੰਦਾ ਕਿ ਤੁਹਾਡਾ ਕੇਸ ਵਿੱਚ ਸੋਲਿਡ ਹੈ ਜਾਂ ਨਹੀਂ ਹੈ, ਜਾਂ ਤੁਹਾਨੂੰ ਪੇਪਰ ਮਿਲਣਗੇ ਜਾਂ ਤੁਹਾਨੂੰ
ਹਾਰ ਹੋਏਗੀ ਜਾਂ ਜਿੱਤ ਹੋਏਗੀ। ਇਹ ਗੱਲਾਂ ਛੋਟੀਆਂ ਛੋਟੀਆਂ ਨੇ ਕਮਿਊਨਿਟੀ ਦੀਆਂ, ਲੇਕਿਨ ਇਹ ਜਦੋਂ ਤੱਕ ਤੁਸੀਂ ਇਹਨਾਂ ਤੋਂ ਅਵੇਅਰ ਨਹੀਂ ਹੋਵੋਗੇ ਜਾਂ ਆਪਣੇ ਬੱਚਿਆਂ ਨੂੰ ਜਾਂ ਆਪਣੇ ਸੱਜਣਾਂ ਨੂੰ ਭੈਣਾਂ ਭਾਈਆਂ ਨੂੰ ਅਵੇਅਰ ਨਹੀਂ ਕਰੋਗੇ, ਤੁਸੀਂ ਕਿਤੇ ਨਾ ਕਿਤੇ ਜ਼ਰੂਰ ਧੋਖਾ ਖਾਵਾਂਗੇ। ਸਪੈਸ਼ਲੀ ਆ ਜਿਹੜਾ ਫਰੋਡ ਦਾ ਕੰਮ ਚੱਲਦਾ ਪਿਆ, ਇਹ ਮੋਸਟਲੀ ਜਿਹੜੀਆਂ ਕਾਲਾਂ ਇੰਡੀਆ ਤੋਂ ਆਉਂਦੀਆਂ ਨੇ ਜਾਂ ਅਰਬ ਕੰਟਰੀ ਤੋਂ ਜ਼ਿਆਦਾ ਆਉਂਦੀਆਂ ਨੇ, ਇਹ ਦੋਨਾਂ ਦੀ ਜਿਹੜੀ ਲੈਂਗੁਏਜ ਹੈ ਬਿਲਕੁਲ ਉੱਥੋਂ ਪਤਾ ਲੱਗ ਜਾਂਦੀ। ਮੈਂ ਇਸ ਤੋਂ ਤਾਂ ਅਵੇਅਰ ਕਰਨਾ ਚਾਹੁੰਦਾ ਕਿ ਹੁਣ ਵਾਪਸ ਫਿਰ ਇਹ ਰਾਊਂਡ ਚੱਲ ਪਿਆ ਕਿ ਬਾਹਰ ਨੂੰ ਕਾਲਾਂ ਕਰਕੇ, ਨੰਬਰ ਵੀ ਇੱਥੇ ਦਾ ਹੁੰਦਾ, ਅਮੈਰੀਕਨ ਨੰਬਰ ਹੁੰਦਾ ਔਰ ਅਮੈਰੀਕਨ ਕੰਪਨੀ ਦਾ ਹੀ ਉਹ ਨਾਂ ਲੈਂਦੇ ਆ, ਕਦੀ IRS ਦਾ ਹੋਊਗਾ ਜਾਂ ਬਿਜਲੀ ਕੰਪਨੀ ਦਾ ਜਾਂ ਗੈਸ ਕੰਪਨੀ ਦਾ, ਵਾਟਰ ਕੰਪਨੀ ਦਾ, ਇਹ ਸਾਰੀਆਂ ਕੰਪਨੀਆਂ ਕੋਈ ਵੀ ਤੁਹਾਨੂੰ ਇੱਦਾਂ ਨਹੀਂ ਕਿ ਕਾਲ ਨਹੀਂ ਕਰਦੀਆਂ, ਜਿਹੜੀਆਂ ਯੂਟਿਲਿਟੀ ਕੰਪਨੀਆਂ ਤੁਹਾਨੂੰ ਕਾਲ ਕਰਦੀਆਂ, ਲੇਕਿਨ ਫਰੈਂਡਲੀ ਰਿਮਾਈਂਡਰ ਆਉਂਦਾ ਉਹ ਵੀ ਤੁਹਾਡੇ ਫੋਨ 'ਤੇ ਵੋਇਸ ਮੇਲ ਕੇ, ਤੁਹਾਡਾ ਜਿਹੜਾ ਬਿੱਲ ਆ ਉਹ ਬਿਹਾਈਂਡ ਆ। ਕੋਈ ਇਹ ਨਹੀਂ ਕਹਿੰਦਾ ਕਿ ਤੁਸੀਂ ਰਾਈਟ ਵੇ ਹੁਣੇ ਪੇ ਕਰੋ, ਤੁਹਾਨੂੰ 5 ਤੋਂ ਲੈ ਕੇ 10 ਦਿਨ ਦੇ ਵਿੱਚ ਜੇ ਤੁਸੀਂ ਉਹਨਾਂ ਨਾਲ ਗੱਲ ਕਰੋ ਤਾਂ ਮਹੀਨਾ ਮਹੀਨਾ ਵੀ ਉਹ ਦਿੰਦੇ ਆ ਕਿ ਸਾਡੇ ਨਾਲ ਪੇਮੈਂਟ ਕਰ ਲਓ ਜਾਂ ਸਾਡੇ ਨਾਲ ਤੁਸੀਂ ਹੌਲੀ ਹੌਲੀ ਦੇ ਦਿਓ, ਕੁਛ ਵੀ ਕਰਕੇ ਉਹ ਐਡਜਸਟਮੈਂਟ ਕਰਦੇ। ਲੇਕਿਨ ਇਹ ਜਿਹੜੇ ਫਰੋਡ ਵਾਲੇ ਆ ਇਹ ਤੁਹਾਨੂੰ ਕਹਿੰਦੇ ਕਿ ਤੁਹਾਨੂੰ ਰਾਈਟ ਵੇ ਹੁਣੇ ਹੀ ਇਸ ਐਪ ਪੈਸੇ ਦੇਣੇ ਪੈਣੇ ਨੇ ਤਾਂ ਤੁਹਾਡਾ ਬਿੱਲ ਕੱਟ ਦੇਣਾ। ਇੱਦਾਂ ਦੀ ਕੋਈ ਗੱਲ ਨਹੀਂ ਹੈ, ਕੋਈ ਐਸਾ ਅਮੈਰੀਕਾ ਦਾ ਡਿਪਾਰਟਮੈਂਟ ਨਹੀਂ ਜਿਹੜਾ ਉਹ ਤੁਹਾਡੇ ਨਾਲ ਵਰਕਆਊਟ ਨਾ ਕਰੇ। ਜਿਹੜੇ ਕਹਿੰਦੇ ਨੇ ਹੁਣੇ ਪੈਸੇ ਦਿਓ ਮਤਲਬ ਉਹ ਫਰੋਡ ਆ, ਇੱਦਾਂ ਦਾ ਕੋਈ ਡਿਪਾਰਟਮੈਂਟ ਨਹੀਂ ਜਿਹੜਾ ਕਹਿੰਦਾ ਕਿ ਤੁਹਾਨੂੰ ਰਾਈਟ ਵੇ ਪੈਸੇ ਦੇਣੇ ਪੈਣੇ। ਇਸ ਕੰਟਰੀ ਦੇ ਵਿੱਚ ਇੱਦਾਂ ਦੀ ਕੋਈ ਇਸ਼ੂ ਨਹੀਂ ਹੈ ਕਿ ਕੋਈ ਵੀ ਸੋਸ਼ਲ ਸਿਕਿਉਰਿਟੀ ਦਾ ਮਹਿਕਮਾ ਹੋਵੇ ਜਾਂ ਇਮੀਗ੍ਰੇਸ਼ਨ ਦਾ ਹੋਵੇ ਜਾਂ IRS ਦਾ ਹੋਵੇ ਜਾਂ ਲੋਕਲ ਜਿਹਨੂੰ ਆਪਾਂ ਰੈਵਨਿਊ ਡਿਪਾਰਟਮੈਂਟ ਕੰਟਕੀ ਜਾਂ ਇੰਡੀਆਨਾ ਓਹਾਇਓ ਕਿਸੇ ਵੀ ਸਟੇਟ ਦੇ ਵਿੱਚ ਕੋਈ ਵੀ ਰਾਈਟ ਵੇ ਪੈਸੇ ਨਹੀਂ ਮੰਗਦਾ। ਕਿਸੇ ਨੂੰ ਵੀ ਰਾਈਟ ਵੇ ਪੈਸੇ ਦੇਣ ਤੋਂ ਪਹਿਲਾਂ ਸੋਚੋ। ਔਰ ਦੂਸਰਾ ਮੈਂ ਇੱਕ ਹੋਰ ਅਵੇਅਰਨੈਸ ਕਰਾਉਣਾ ਚਾਹੁੰਦਾ ਕਿ ਇਹ ਕਿਸਾਨਾਂ ਦੇ ਨਾਂ 'ਤੇ ਬਹੁਤ ਲੁੱਟ ਹੋ ਰਹੀ ਆ, ਉਹਦਾ ਵੀ ਖਾਸ ਖਿਆਲ ਰੱਖੋ। ਬਹੁਤ ਬੰਦਿਆਂ ਨੇ ਆਪਣੇ ਅਕਾਊਂਟ ਬਣਾਏ ਹੋਏ ਆ ਜਾਂ ਫੇਕ ਇਨਸਾਨਾਂ 'ਤੇ ਜਿਹੜੇ ਉਹ ਕਰ ਰਹੇ ਆ ਕਿ ਤੁਸੀਂ ਸਾਨੂੰ ਪੈਸੇ ਭੇਜੋ ਜਾਂ ਆਹ ਸੰਸਥਾ ਖੋਲੀ ਹੋਈ ਆ। ਹਰ ਇੱਕ ਸੰਸਥਾ ਨੂੰ ਜਾਂ ਹਰ ਇੱਕ ਜਿੱਥੇ ਤੁਸੀਂ ਪੈਸੇ ਦੇਣਾ ਚਾਹੁੰਦੇ ਹੋ, ਦਾਨ ਕਰਨਾ ਚਾਹੁੰਦੇ ਹੋ, ਉਹਨੂੰ ਪਹਿਲਾਂ ਚੰਗੀ ਤਰ੍ਹਾਂ ਔਨਲਾਈਨ ਜਾ ਕੇ ਜਾਂ ਕਿਸੇ ਨਾਲ ਗੱਲ ਕਰਕੇ ਜ਼ਰੂਰ ਦੇਖੋ, ਕਿਉਂਕਿ ਅੱਜ ਕੱਲ੍ਹ ਫਰੋਡ ਜਿਹੜਾ ਉਹ ਜ਼ਿਆਦਾ ਹੋ ਚੁੱਕਿਆ। ਫਰੋਡ ਤੋਂ ਬਚੋ। ਇਸੇ ਤਰ੍ਹਾਂ ਜੇ ਤੁਸੀਂ ਵੀ ਇਸ ਸ਼ੋਅ ਦਾ ਹਿੱਸਾ ਬਣਨਾ ਚਾਹੁੰਦੇ ਹੋ, ਹੇਠ ਲਿਖੇ ਨੰਬਰਾਂ 'ਤੇ ਕਾਲ ਕਰਕੇ ਸਾਨੂੰ ਆਪਣੀ ਸੁਜੈਸ਼ਨ ਦੇ ਸਕਦੇ ਹੋ, ਸਲਾਹ ਦੇ ਸਕਦੇ ਹੋ ਕਿ ਆਹ ਗੱਲ ਵੀ ਜੀ ਕਿਸੇ ਨਾਲ ਹੋਈ ਆ ਜਾਂ ਆਹ ਹੋ ਜਾਵੇ। ਜੇ ਤੁਹਾਡੀ ਗੱਲ ਕਰਨ ਦੇ ਨਾਲ ਕੋਈ ਬੰਦਾ ਬਚ ਜਾਵੇ ਕਿਸੇ ਫਰੋਡ ਤੋਂ, ਤਾਂ ਮੈਨੂੰ ਲੱਗਦਾ ਕਿ ਉਹ ਤੁਹਾਡਾ ਭਲਾ ਹੋਵੇਗਾ। ਇਹ ਜਿਹੜਾ ਸਮਾਂ ਆ ਬੜੀ ਤੇਜ਼ੀ ਨਾਲ ਭੱਜਿਆ ਜਾਂਦਾ, ਅਤੇ ਸਮਾਂ ਹੋ ਗਿਆ, ਇੱਕ ਬ੍ਰੇਕ ਚਾਹੀਦੀ ਹੁੰਦੀ ਆ। ਬ੍ਰੇਕ ਵੀ ਜ਼ਰੂਰੀ ਆ ਕਿਉਂਕਿ ਕਈ ਵਾਰੀ ਜਦੋਂ ਅਸੀਂ ਲਗਾਤਾਰ ਬੋਲਦੇ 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 ਵੀ ਥੱਕ ਜਾਂਦੇ ਹਾਂ, ਲੇਕਿਨ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਆਪਣੀ ਕਮਿਊਨਿਟੀ ਨੂੰ ਅਵੇਅਰ ਕਰੀਏ ਤਾਂ ਕਿ ਕਮਿਊਨਿਟੀ ਇੰਨੀ ਅਵੇਅਰ ਹੋਵੇ ਕਿ ਆਹ ਫਰੋਡਾਂ ਤੋਂ ਬਚ ਸਕੀਏ। ਅਤੇ ਇਸੇ ਤਰ੍ਹਾਂ ਹੀ ਇਹ ਹੋ ਗਿਆ ਇੱਕ ਬ੍ਰੇਕ ਦਾ, ਦਿਓ ਇੱਕ ਛੋਟੀ ਜਿਹੀ ਬ੍ਰੇਕ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਜੀ ਬ੍ਰੇਕ ਤੋਂ ਬਾਅਦ ਇੱਕ ਵਾਰੀ ਫਿਰ ਤੁਹਾਡਾ ਸਵਾਗਤ ਹੈ ਜਸ ਟੀਵੀ 'ਤੇ, ਤੁਸੀਂ ਦੇਖ ਰਹੇ ਹੋ ਅਤੇ ਆਪਾਂ ਕਮਿਊਨਿਟੀ ਜੋ ਇੰਡੀਅਨਐਪਲਿਸ ਇੰਡੀਆਨਾ ਦੇ ਵਿੱਚ ਸਟੂਡੀਓ ਹੈ ਉੱਥੋਂ ਅੱਜ ਇਹ ਸ਼ੋਅ ਕਰ ਰਹੇ ਹਾਂ ਲਾਈਵ। ਜੇ ਤੁਸੀਂ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ ਜਾਂ ਇਹ ਸ਼ੋਅ ਦਾ ਹਿੱਸਾ ਬਣਨਾ ਚਾਹੁੰਦੇ ਹੋ ਜਾਂ ਟੀਵੀ ਲਈ ਕੰਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਸਾਡੇ ਹੇਠ ਲਿਖੇ ਨੰਬਰਾਂ 'ਤੇ ਕਾਲ ਕਰੋ ਜਾਂ ਜਿਹੜੀ ਈਮੇਲ ਆਪਾਂ ਦਿੰਦੇ ਹਾਂ broad@justbroadcasting.com। ਅਤੇ ਅੱਜ ਆਪਾਂ ਸਾਡੇ ਲੋਕਲ ਜਿਹੜੇ ਇੱਥੇ ਸਾਬਕਾ ਪ੍ਰਧਾਨ ਵੀ ਰਹੇ ਨੇ ਜਿਨ੍ਹਾਂ ਨੇ ਗ੍ਰੀਨ ਬੋਰਡ ਦੇ ਵਿੱਚ ਰਹਿੰਦੇ ਨੇ, ਉਹਨਾਂ ਨੂੰ ਆਪਾਂ ਸਵਾਗਤ ਕਰਦੇ ਹਾਂ। ਪੰਮਾ ਜੀ ਤੁਹਾਡਾ ਬਹੁਤ ਸਵਾਗਤ ਆ। ਪਰਮਜੀਤ ਸਿੰਘ ਜੀ, ਸਭ ਤੋਂ ਪਹਿਲਾਂ ਜਸ ਪੰਜਾਬੀ ਦੇਖ ਰਹੀ ਸਾਰੀ ਸਮੁੱਚੀ ਪੰਜਾਬੀ ਕਮਿਊਨਿਟੀ, ਜਿੱਥੋਂ ਦੀ ਵੀ ਜੋ ਪੰਜਾਬੀ ਨੂੰ ਪਿਆਰ ਕਰਨ ਵਾਲੇ ਸਾਰੇ ਸਰੋਤਿਆਂ ਨੂੰ, ਜੋ ਜਸ ਪੰਜਾਬੀ ਨਾਲ ਜੁੜੇ ਹੋਏ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਪਰਮਜੀਤ ਸਿੰਘ ਜੀ, ਮੈਂ ਇੱਕ ਕਮਿਊਨਿਟੀ ਸ਼ੋਅ ਦੇ ਵਿੱਚ ਲੈ ਕੇ ਤੁਹਾਨੂੰ ਇਸ ਕਰਕੇ ਆਇਆ ਕਿ ਥੋੜੇ ਜਿਹੇ ਓਵਰ ਦਾ ਵੀਕਐਂਡ ਕਈ ਗੱਲਾਂ ਸੁਣਨ ਨੂੰ ਮਿਲੀਆਂ ਜਾਂ ਕਈ ਬੰਦਿਆਂ ਨੇ ਕਾਲਾਂ ਕਰਕੇ ਆ ਜੀ ਆਹ ਜ਼ਰੂਰ ਦੱਸੋ। ਇੱਕ ਤਾਂ ਨੰਬਰ ਇੱਕ ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਜਿਹੜਾ ਫਰੋਡ ਹੋ ਰਿਹਾ, ਜਿਹੜੀਆਂ ਕਾਲਾਂ ਆ ਰਹੀਆਂ ਕਿ ਤੁਹਾਡਾ IRS ਦੇ ਪੈਸੇ ਦੇਣੇ ਨੇ ਜਾਂ ਬਿਜਲੀ ਦਾ ਬਿੱਲ ਕੱਟਣ ਲੱਗੇ ਆ ਜਾਂ ਟਰੱਕਿੰਗ ਦੇ ਬਾਰੇ ਵੀ ਫਰੋਡ ਕਾਫੀ ਹੋ ਰਿਹਾ ਕਿ ਤੁਸੀਂ ਟਰੱਕਿੰਗ ਦਾ ਕੰਮ ਕਰਦੇ ਹੋ, ਤੇ ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਉਸ ਤੋਂ ਪਹਿਲਾਂ ਇਹ ਜ਼ਰੂਰ ਦੱਸ ਦਿਓ ਜੀ ਤੁਸੀਂ ਇੰਡੀਅਨਐਪਲਿਸ ਵਿੱਚ ਕਿਹੜੀ ਸਿਟੀ 'ਚ ਰਹਿੰਦੇ ਹੋ, ਪਿੱਛੋਂ ਪੰਜਾਬ ਤੋਂ ਕਿੱਥੋਂ ਬਿਲੋਂਗ ਕਰਦੇ ਆ? ਹਾਂਜੀ, ਮੈਂ ਇੰਡੀਅਨਐਪਲਿਸ ਇੰਡੀਆਨਾ ਦੇ ਵਿੱਚ ਗ੍ਰੀਨਵੁੱਡ ਸਿਟੀ ਵਿੱਚ ਰਹਿ ਰਿਹਾ। ਸੋ ਮੋਸਟਲੀ ਜੇ ਕਹਿ ਲਈਏ ਵੀ ਜਿੰਨੀ ਪਾਪੂਲੇਸ਼ਨ ਪੰਜਾਬੀ ਪਾਪੂਲੇਸ਼ਨ ਪੂਰੇ ਇੰਡੀਆਨਾ ਦੇ ਵਿੱਚ ਆ, ਤੇ ਉਦੋਂ 30% ਜਿਹੜੀ ਆ ਇੰਡੀਅਨ ਕਮਿਊਨਿਟੀ ਜੋ ਗ੍ਰੀਨਵੁੱਡ ਦੇ ਵਿੱਚ ਇਸ ਟਾਈਮ ਰਹਿ ਰਹੀ ਆ, ਕਿਉਂਕਿ ਪੂਰੇ ਅਮਰੀਕਾ ਦੇ ਵਿੱਚ ਗ੍ਰੀਨਵੁੱਡ ਦਾ ਹਰ ਇੱਕ ਬੰਦੇ ਜੇ ਪੁੱਛੋ ਕਿੱਥੇ ਰਹਿ ਰਹੇ ਗ੍ਰੀਨਵੁੱਡ ਦਾ ਨਾਂ ਹੈ। ਤੇ ਮੇਰਾ ਪਿਛੋਕੜ
ਮੈਂ ਦੋ ਜ਼ਿਲ੍ਹਿਆਂ ਨੂੰ ਬਿਲੋਂਗ ਕਰਦਾ, ਕਪੂਰਥਲੇ ਨੂੰ ਵੀ, ਜਲੰਧਰ ਨੂੰ ਵੀ, ਤੇ ਸਾਡੀ ਜ਼ਮੀਨ ਦੋਨਾਂ ਜ਼ਿਲ੍ਹਿਆਂ ਵਿੱਚ ਪੈਂਦੀ ਸੀ। ਬੇਸਿਕਲੀ ਮੇਰਾ ਜ਼ਿਲ੍ਹਾ ਜਲੰਧਰ ਆ ਜੀ, ਪਿੰਡ ਮੇਰਾ ਸਿਦਮਾ ਦੋਨਾ ਤੇ ਜੱਦੀ ਪਿੰਡ ਮੇਰਾ, ਅਸੀਂ ਛੋਟੇ ਜਿਹੇ ਪਿੰਡ ਲਾਗੇ ਨਰੰਗਪੁਰ ਉੱਥੇ ਰਹਿ ਰਹੇ ਹਾਂ ਜੀ ਜੀ ਤੇ ਆਪਾਂ ਜਿਹੜਾ ਗੱਲ ਕਰਦੇ ਪਏ ਸੀ ਤੁਹਾਡੇ ਨਾਲ ਕਿ ਤੁਸੀਂ ਗੁਰੂ ਘਰ ਦੇ ਪ੍ਰਧਾਨ ਵੀ ਰਹੇ ਹੋ, ਹਾਂਜੀ ਹਾਂਜੀ ਜੀ। ਤੇ ਹੁਣ ਆਪਾਂ ਕੰਮ ਕੀ ਕਰਦੇ ਇੱਥੇ? ਹੁਣ ਜੀ ਮੇਰਾ ਟਰੱਕਿੰਗ ਦਾ ਛੋਟਾ ਜਿਹਾ ਬਿਜ਼ਨਸ ਆ, ਠੀਕ ਤੇ ਆ ਜੀ। ਜਿੱਦਾਂ ਠੀਕ ਆ ਆਪਣਾ ਬਹੁਤ ਵਧੀਆ ਤੋਰੀ ਫੁਰਕਾ, ਉਹ ਮੈਂ ਨਾ ਤੋਂ ਬਾਰੇ ਵੱਡੇ ਗੱਪੇ ਮਾਰੇ ਆ ਨਾ ਛੋਟਾ ਕੀਤਾ, ਰੈਗੂਲਰ ਆਪਣਾ ਕੰਮ ਬੇਸਿਕ ਰੱਖਿਆ, ਉਨਾ ਕੁ ਚੱਲ ਰਿਹਾ। ਅੱਛਾ, ਠੀਕ ਆ ਤੁਸੀਂ ਜੀ। ਇੱਕ ਮੁੱਦਾ ਚੱਕਿਆ ਸੀ ਜੋ ਫਰੋਡ ਦੀਆਂ ਗੱਲਾਂ ਆ ਰਹੀਆਂ, ਤੇ ਹਾਂਜੀ ਉਹ ਜ਼ਿਆਦਾ ਮੁੱਦਾ ਆ, ਜ਼ਿਆਦਾ ਵੱਡਾ ਚੀਜ਼ ਇਹ ਆ, ਇਹ ਬਹੁਤ ਜ਼ਿਆਦਾ ਵਿਚਾਰਨ ਵਾਲੀ ਆ। ਜਦੋਂ ਵੀ ਤੁਹਾਨੂੰ ਕੋਈ ਕਾਲ ਸਕੈਮਰ ਕਾਲ ਆਉਂਦੀ ਆ, ਉਹਦੇ ਵਿੱਚ ਜੇ ਪਹਿਲਾ ਨੰਬਰ ਪਲੱਸ ਲਿਖਿਆ ਆਉਂਦਾ, ਫਿਰ ਜੀ ਤੁਹਾਡਾ ਏਰੀਆ ਕੋਡ ਇੱਥੇ ਇੱਥੇ ਦਾ ਹੋਊਗਾ, ਜਾਂ ਤੁਹਾਡਾ ਲੋਕਲ ਫਲੋਡਾ ਦਾ ਜ਼ਿਆਦਾ ਆਉਂਦੀਆਂ, ਫਲੋਡਾ ਤੋਂ ਆ ਰਹੀਆਂ ਕੋਲ ਕੁਛ ਗੱਲਾਂ ਬਾਹਰ ਦੀਆਂ ਆ ਰਹੀਆਂ ਨੰਬਰ ਦੀਆਂ, ਤੁਹਾਨੂੰ ਜੀ ਬਰੀਕਾਂ ਦੀ ਲੋੜ ਨਹੀਂ। ਉਹ ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਪੁੱਛਣਗੇ ਤੁਹਾਡਾ ਨਾਂ ਕੀ ਆ, ਉਹ ਤੁਹਾਡਾ ਨਾਂ ਦੇ ਪੂਰੇ ਕੋਈ ਵੀ ਸਪੈਲਿੰਗ ਨਾਂ ਵੀ ਪੂਰਾ ਵਰਲਡ ਸਹੀ ਨਹੀਂ ਬੋਲ ਸਕਦੇ ਹੁੰਦੇ, ਜੀ ਕਿਉਂਕਿ ਉਹ ਬਾਹਰਲੀਆਂ ਕੰਟਰੀਆਂ ਬੈਠੇ, ਉਹਨਾਂ ਨੂੰ ਤੁਹਾਡਾ ਨਾਂ ਹੀ ਨਹੀਂ ਬੋਲਣਾ ਆ ਰਿਹਾ ਕੁਛ ਵੀ। ਜੀ ਤੇ ਦੂਸਰਾ ਹੈਗਾ ਆ, ਤੁਸੀਂ ਉਹਨਾਂ ਨੂੰ ਆਪਣਾ ਨਾਮ ਵਗੈਰਾ ਕੁਛ ਦੱਸਣ ਦੀ ਜ਼ਰੂਰਤ ਨਹੀਂ, ਉਹਨਾਂ ਨੂੰ ਕਹੋ ਵੀ ਤੁਸੀਂ ਕਿਹੜੇ ਕਿਹੜੇ ਤੋਂ ਬੋਲ ਰਹੇ ਹੋ, ਤੁਹਾਡਾ ਆਇਡੈਂਟੀ ਕੀ ਆ, ਤੁਸੀਂ ਮੈਨੂੰ ਆਪਣਾ ਕਾਲ ਬੈਕ ਨੰਬਰ ਦਿਓ, ਤੁਹਾਨੂੰ ਵਾਪਸ ਕਾਲ ਬੈਕ ਕਰਦੇ ਆ। ਉਹ ਇਸ ਜੀ ਚੀਜ਼ ਤੋਂ ਹੀ ਭੱਜ ਤੁਰਦੇ ਆ, ਤੇ ਜਾਂ ਜੀ ਤੁਸੀਂ ਕਹਿੰਦੇ ਹੋ ਯੂ ਆਰ ਸਕੈਮਰ, ਤੇ ਉਹ ਉਸੇ ਵੇਲੇ ਉਹ ਦੌੜ ਦੌੜ ਤੁਰਦੇ, ਜਾਂ ਤੁਹਾਨੂੰ ਸਿੱਧਾ ਇਹ ਹਿੰਦੀ ਚ ਜਾਂ ਪੰਜਾਬੀ ਚ ਜਾਂ ਉਰਦੂ ਦੇ ਵਿੱਚ ਤੁਹਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦੇਣਗੇ ਰਾਈਟ ਵੇ ਉਹਨਾਂ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਵੀ ਬੰਦਾ ਹੈ ਮੂਹਰੇ, ਵੀ ਪਤਾ ਆ ਜਿਸ ਬੰਦੇ ਨੂੰ ਵੀ ਇਸ ਚੀਜ਼ ਤੇ ਬੈਠਾ। ਹਾਂ, IRS ਦਾ ਕੋਈ ਵੀ ਆ, ਤੁਹਾਨੂੰ ਲੀਗਲੀ ਲੈਟਰ ਘਰੇ ਆਊਗਾ, ਤੁਹਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਕਿਸੇ ਵੀ ਤਰ੍ਹਾਂ ਨਾਲ। ਜੇ ਟਰੱਕ ਬਿਜ਼ਨਸ ਨਾਲ ਵੀ ਆ, ਤੁਹਾਡਾ ਕੋਈ ਕੋਈ ਕਹੇਗਾ ਤੁਹਾਡਾ ਬਿਜਲੀ ਦਾ ਬਿੱਲ ਕੱਟ ਰਿਹਾ ਕੁਛ ਵੀ, ਕਿਉਂਕਿ ਆਲਮੋਸਟ ਤੁਹਾਨੂੰ ਨੋਟਿਸ ਪਹਿਲਾਂ ਆਉਂਦਾ ਆ ਵੀ ਹਾਂ ਵੀ ਤੁਹਾਡਾ ਇੰਨਾ ਪੈਸੇ ਡੂ ਆ, ਤੁਸੀਂ ਅਮਾਊਂਟ ਪੇ ਕਰ ਦਿਓ, ਜੇ ਨਹੀਂ ਪੇ ਕਰਦੇ ਤਾਂ ਤੁਹਾਡਾ ਫਿਰ ਉਸ ਤੋਂ ਬਾਅਦ ਬਿਜਲੀ ਕਨੈਕਸ਼ਨ ਕੱਟ ਹੋਊਗਾ, ਜਾਂ ਤੁਹਾਡੇ ਕੋਲ ਆਪਣੇ ਘਰਾਂ ਦੇ ਬਿੱਲ ਪਏ ਆ, ਤੁਸੀਂ ਤੁਰੰਤ ਉਹਨੂੰ ਕੱਟ ਕੇ ਆਪਣਾ ਉਸ ਨੰਬਰ ਤੇ ਕਾਲ ਕਰੋ, ਮੇਕ ਸ਼ੋਰ ਕਰੋ ਵੀ ਸਾਡਾ ਬਿੱਲ ਸਹੀ ਆ, ਜਾਂ ਗੈਸ ਦਾ, ਬਿਜਲੀ ਦਾ, ਪਾਣੀ ਦਾ, ਕੋਈ ਵੀ ਰਾਈਟ ਵੇ ਉਹ ਆਂਸਰ ਦਿੰਦੇ ਆ, ਨਹੀਂ ਵੀ ਆਂਸਰ ਦਿੰਦੇ ਮੋਰੇ ਆਂਸਰਿੰਗ ਮਸ਼ੀਨ ਬੋਲਦੀ ਆ, ਉਹ ਤੁਹਾਨੂੰ ਰਾਈਟ ਵੇ ਦੱਸ ਰਹੀ ਆ ਵੀ ਤੁਹਾਡਾ ਇੰਨਾ ਅਮਾਊਂਟ ਡੂ ਆ ਜਾਂ ਤੁਹਾਡੀ ਅਪਡੇਟ ਪੇਮੈਂਟ ਹੈ। ਜੀ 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 ਮੈਂ ਵੀ ਇਹੀ ਕਹਿ ਰਿਹਾ ਸੀ ਕਿ ਕਿਸੇ ਨੂੰ ਵੀ ਆਪਣੀ ਇਨਫੋਰਮੇਸ਼ਨ ਦੇਣ ਤੋਂ ਪਹਿਲਾਂ ਸਪੈਸ਼ਲੀ ਜਿਹੜੇ ਇੱਥੇ ਤੁਹਾਡੇ ਇੱਥੇ ਦੇ ਬੋਰਨ ਬੱਚੇ ਨੇ ਉਹ ਬਹੁਤ ਭੋਲੇ ਨੇ, ਉਹਨਾਂ ਨੂੰ ਵੀ ਜ਼ਰੂਰ ਅਪਡੇਟ ਕਰੋ, ਕਿਉਂਕਿ ਫਰੋਡ ਜਿਹੜਾ ਆ ਉਹ ਹੁਣ ਬਹੁਤ ਵੱਧ ਗਿਆ, ਹਰ ਇੱਕ ਡਿਪਾਰਟਮੈਂਟ ਫਰੋਡ ਵਿੱਚ ਚਲੇ ਜਾਂਦਾ, ਇੱਥੇ ਤੱਕ ਵੀ ਮੈਨੂੰ ਕਾਲ ਆਈ ਕਿ ਤੁਹਾਡੀ ਸੋਸ਼ਲ ਸਿਕਿਉਰਿਟੀ ਸਸਪੈਂਡ ਕੀਤੀ ਗਈ ਆ। ਇਹ ਮੈਨੂੰ ਤਾਂ ਬਹੁਤ ਆਉਂਦੀ ਆ ਤੁਹਾਡੀ ਸੋਸ਼ਲ ਸਿਕਿਉਰਿਟੀ ਸਸਪੈਂਡ ਆ, ਕਿਉਂਕਿ ਐਵਰੀ ਡੇ 1-2 ਗੱਲਾਂ ਆ ਜਾਂਦੀਆਂ ਇਹੋ ਜਿਹੀਆਂ ਵੀ ਤੁਹਾਡੀ ਸੋਸ਼ਲ ਸਿਕਿਉਰਿਟੀ ਸਸਪੈਂਡ ਆ, ਤੁਸੀਂ ਤੁਹਾਡੇ ਨਾਲ ਕੰਟਰੈਕਟ ਕਰੋ ਜਾਂ ਕੁਛ ਵੀ ਕਰੋ, ਉਹ ਚੀਜ਼ਾਂ ਤਾਂ ਬਹੁਤ ਜ਼ਿਆਦਾ ਆ ਰਹੀਆਂ, ਕਿਉਂ ਉਹ ਚੀਜ਼ਾਂ ਨੂੰ ਇਗਨੋਰ ਕਰਕੇ ਤੁਸੀਂ ਅੱਗੇ ਜਾਓਗੇ, ਕਿਉਂਕਿ ਬਹੁਤ ਬੰਦੇ ਇਹੋ ਜਿਹੇ ਮੈਨੂੰ ਇੱਥੇ ਮਿਲੇ ਵੀ ਆ ਜਿਨ੍ਹਾਂ ਨਾਲ ਫਰੋਡ ਹੋ ਚੁੱਕਾ ਵੀ ਤੁਸੀਂ ਤੁਰੰਤ ਜਾ ਕੇ ਪੈਸੇ ਬੈਂਕ 'ਚ ਜਮ੍ਹਾਂ ਕਰਾਓ, 1-2 ਬੰਦੇ ਤਾਂ ਆ ਕੇ ਪੈਸੇ ਜਮ੍ਹਾਂ ਕਰਾ ਕੇ ਆ ਕੇ ਦੱਸਿਆ, ਫਿਰ ਰੋਣਦਾ ਹੈ ਬੈਠੇ। ਇੱਕ ਮੁੰਡਾ ਤਾਂ ਆਪਣਾ ਇੰਡੀਅਨ ਸੀ, ਉਹਦੇ ਕੋਲ ਉਹਦਾ ਤਕਰੀਬਨ ਉਹ ਮੇਰਾ ਖਿਆਲ $5,000 ਦੇ ਕਰੀਬ ਉਹਨਾਂ ਨੇ ਡਰੋਅ ਕਰਾ ਲਿਆ। ਬਹੁਤ ਮਾੜੀ ਗੱਲ ਆ ਜੀ, ਇੰਨੇ ਪੈਸੇ ਦੇਖੋ ਬੜੀ ਹੀ ਮਿਹਨਤ ਨਾਲ ਪੈਸੇ ਕਮਾਉਣੇ ਪੈਂਦੇ ਆ ਤੇ ਪੈਸਾ ਇੱਦਾਂ ਚਲੇ ਜਾਵੇ ਬੜੀ ਔਖੀ ਗੱਲ ਆ। ਤੇ ਦੂਸਰਾ ਜੀ ਆਪਣੇ ਕਮਿਊਨਿਟੀ ਦਾ ਤੁਹਾਨੂੰ ਹੋਰ ਪਤਾ ਹੀ ਆ ਵੀ ਆਪਾਂ ਕਮਿਊਨਿਟੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਦੀ ਅਵੇਅਰ ਕਰਾਉਣਾ ਚਾਹੁੰਦੇ ਹਰ ਇੱਕ ਨੂੰ ਕਿ ਇੱਥੇ ਤੱਕ ਵੀ ਕਾਲ ਆਈ ਆ ਜੀ ਬਿਜਲੀ ਦਾ ਬਿੱਲ ਥੋੜ੍ਹਾ ਕੱਟਣ ਲੱਗੇ ਘਰ ਦਾ। ਇਹੀ ਮੈਂ ਉਹੀ ਗੱਲ ਕਰ ਰਿਹਾ ਜੇ ਤੁਹਾਨੂੰ ਕਾਲ ਆਉਂਦੀ ਆ ਉਹਦੀ ਕਾਲ ਕੱਟ ਕੇ ਤੁਹਾਡੇ ਕੋਲ ਬਿਜਲੀ ਦਾ ਬਿੱਲ ਪਿਆ ਆ, ਜਾਂ ਤੁਸੀਂ ਆਨਲਾਈਨ ਜਾ ਕੇ ਉਸੇ ਵੇਲੇ ਬਿਜਲੀ ਵਾਲਿਆਂ ਨੇ ਮੈਂ ਕਿਹਾ ਮੇਰਾ ਨੰਬਰ ਲੱਭੋ, ਨੰਬਰ ਲੱਭ ਕੇ ਤੁਸੀਂ ਤੁਰੰਤ ਕਾਲ ਕਰੋ, ਤੁਸੀਂ ਉਹਨਾਂ ਦੀ ਕਾਲ ਨੂੰ ਅਨਗੋਰ ਕਰ ਦਿਓ, ਉਹਨੂੰ ਉਸੇ ਵੇਲੇ ਕਾਲ ਕੱਟ ਦਿਓ ਉਹਨਾਂ ਦੀ, ਜੀ ਤੁਹਾਨੂੰ ਜੀ ਜ਼ਰੂਰਤ ਨਹੀਂ ਉਹਨਾਂ ਲਈ ਵਾਰੀ ਕਰਨ ਦੀ। ਜੀ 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 ਅਤੇ ਦੂਸਰਾ ਪਰਮਜੀਤ ਸਿੰਘ ਜੀ ਇਹ ਜਿਹੜਾ ਆਪਣੇ ਕਮਿਊਨਿਟੀ ਦੇ ਵਿੱਚ ਇੱਕ ਦੋ ਚੀਜ਼ਾਂ ਨੇ ਜਿਹੜੀਆਂ ਆਪਾਂ ਰਲ ਕੇ ਡਿਸਕਸ ਕਰਨੀਆਂ ਨੇ, ਜਿਹੜੀਆਂ ਤੁਹਾਨੂੰ ਵੀ ਪੁੱਛਾਂਗੇ ਕਿ ਤੁਸੀਂ ਜਾਣਦੇ ਹੀ ਹੋ ਢੇਸੀ ਸਾਹਿਬ ਜੋ ਉਹਨਾਂ ਦਾ ਸੁਪਨਾ ਸੀ ਕਿ ਆਪਾਂ ਇੱਕ ਇੱਥੇ ਪੰਜਾਬੀਆਂ ਦਾ ਫਿਲਮ ਹੋਮ ਬਣਾਇਆ ਜਾਵੇ, ਉਹਦੇ ਬਾਰੇ ਤੁਸੀਂ ਵੀ ਢੇਸੀ ਸਾਹਿਬ ਨੂੰ ਕਾਫੀ ਨੇੜੇ ਤੋਂ ਜਾਣਦੇ ਸੀ, ਅਤੇ ਦੂਜਾ ਆਪਣੇ ਸੱਜਣ ਜਿਹੜੇ ਬੜੇ ਪਿਆਰੇ ਸੱਜਣ ਸੀ ਆਪਾਂ ਜਿਹੜੀ ਬ੍ਰੇਕ 'ਤੇ ਲੈ ਕੇ ਉਹਨਾਂ ਨਾਲ ਗੱਲ ਕਰਦੇ ਹਾਂ ਥੋੜ੍ਹੇ ਟਾਈਮ 'ਤੇ, ਇੱਕ ਬ੍ਰੇਕ ਦਾ ਵੇਲਾ ਹੋ ਜਾਣਾ ਕਿਉਂਕਿ ਟਾਈਮ ਜਿਹੜਾ ਉਹ ਬਹੁਤ ਜਲਦੀ ਲੰਘ ਜਾਂਦਾ। ਆਪਾਂ ਇੱਕ ਛੋਟੀ ਜਿਹੀ ਬ੍ਰੇਕ ਲੈਣੀ ਆ, ਤੁਸੀਂ ਇਸੇ ਤਰ੍ਹਾਂ ਹੀ ਜੁੜੇ ਰਹੋ, ਆਪਾਂ ਫਿਰ ਇੱਕ ਛੋਟੀ ਜਿਹੀ ਬ੍ਰੇਕ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਪਰਮਜੀਤ ਸਿੰਘ ਜੀ ਇੱਕ ਦਿਓ ਛੋਟੀ ਜਿਹੀ ਬ੍ਰੇਕ ਲੈਂਦੇ ਹਾਂ ਜੀ, ਬ੍ਰੇਕ ਤੋਂ ਬਾਅਦ ਫਿਰ ਤੁਹਾਡਾ ਸਵਾਗਤ ਹੈ ਇੱਕ ਵਾਰ, ਆਪਾਂ ਸਾਡੇ ਨਾਲ ਜੁੜੇ ਹੋਏ ਨੇ ਪਰਮਜੀਤ ਸਿੰਘ ਜੀ ਸਿੱਧੂ ਇੰਡੀਅਨਾਪੋਲਿਸ ਵਿੱਚ ਗ੍ਰੀਨ ਬੋਰਡ ਰਹਿੰਦੇ ਨੇ ਇੰਡੀਆਨਾ ਦੇ ਵਿੱਚ, ਆਪਾਂ ਫਿਰ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਆਪਾਂ ਜਿੱਥੇ ਗੱਲ ਛੱਡੀ ਸੀ ਉੱਥੋਂ ਵਾਪਸ ਸ਼ੁਰੂ ਕਰਦੇ, ਕਿ ਇਹ ਵੀ ਜਾਣਦੇ ਨੇ ਬੜੇ ਪਿਆਰੇ ਸਾਡੇ ਦਿਲਾਂ ਨੂੰ
ਇਹ ਕਾਫੀ ক্লোਜ਼ ਜਾਣਦੇ ਸੀ ਰਿਆੜ ਸਾਹਿਬ ਜਿਨ੍ਹਾਂ ਦਾ ਫਿਊਨਰ ਹੈ ਆ ਸੈਟਰਡੇ ਨੂੰ ਉਹਨਾਂ ਬਾਰੇ ਵੀ ਇਹ ਜੀ ਦੱਸਣਗੇ ਜੀ ਜਰੂਰ ਦੋ ਸ਼ਖਸੀਅਤਾਂ ਬਾਰੇ ਜਰੂਰ ਚਾਨਣਾ ਪਾਓ ਜੀ ਹਾਂਜੀ ਜਿੰਮੀ ਸਾਹਿਬ ਜੀ ਜਿੱਦਾਂ ਤੁਸੀਂ ਢੇਸੀ ਸਾਹਿਬ ਦੀ ਗੱਲ ਕੀਤੀ ਆ ਕਿ ਉਹ ਜੀ ਢੇਸੀ ਸਾਹਿਬ ਚਲੋ ਮਿਲੇ ਤਾਂ ਮੈਨੂੰ ਇੱਥੇ ਅਮਰੀਕਾ ਦੇ ਵਿੱਚ ਆ ਗਏ ਆ ਤੇ ਪਿੱਛੋਂ ਜੇ ਕਹੀਏ ਤਾਂ ਮੇਰੇ ਮਾਸੜ ਜੀ ਲੱਗਦੇ ਆ ਸੀਗੇ ਕਿਉਂਕਿ ਮੇਰੇ ਜਿਹੜੇ ਮਾਸੜ ਦੇ ਮਾਮਾ ਦੇ ਪੁੱਤਰ ਸੀ ਉਹ ਤੇ ਮੇਰੀ ਕਲੋਜ ਦੀ ਰਿਸ਼ਤੇਦਾਰੀ ਸੀ ਇਸ ਕਰਕੇ ਪਰਿਵਾਰਕ ਸਾਂਝ ਸੀਗੀ ਬਾਕੀ ਢੇਸੀ ਸਾਹਿਬ ਨੂੰ ਤੇ ਪੂਰੀ ਦੁਨੀਆ ਹੀ ਜਿੱਦਾਂ ਉਹਨਾਂ ਦਾ ਜੋ ਕੁਛ ਵੀ ਆ ਉਹਨਾਂ ਦੇ ਬਾਰੇ ਜੋ ਕੁਛ ਵੀ ਉਹਨਾਂ ਸਿੱਖੀ ਬਾਰੇ ਜੋ ਜੋ ਕੁਛ ਵੀ ਉਹਨਾਂ ਨੇ ਕੀਤਾ ਉਹਦੇ ਵਾਸਤੇ ਪੂਰੀ ਪੰਜਾਬੀਅਤ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਢੇਸੀ ਸਾਹਿਬ ਦਾ ਜੀ ਜੀ ਤੇ ਦੂਸਰਾ ਜਿਹੜਾ ਰਿਆੜ ਸਾਹਿਬ ਦੀ ਗੱਲ ਕੀਤੀ ਤੁਸੀਂ ਰਿਆੜ ਸਾਹਿਬ ਨਾਲ ਮੈਂ 2007 ਤੋਂ ਜੁੜਿਆ ਪਹਿਲਾਂ ਉਹ ਇੱਥੇ ਪੰਜਾਬੀ ਸ਼ੋਅ ਲੈ ਕੇ ਆਏ ਸੀ 2007 ਦੇ ਵਿੱਚ ਸ਼ਾਇਦ ਤੁਹਾਨੂੰ ਪਤਾ ਵਿਸਾਖੀ ਮੇਲਾ ਉਹ ਜੌਹਲ ਸਾਹਿਬ ਲਖਵੀਰ ਜੌਹਲ ਨਾਲ ਲੈ ਕੇ ਆਇਆ ਸੀ ਜੌਹਲ ਪ੍ਰੋਡਕਸ਼ਨ ਦੇ ਉੱਤੇ ਤੇ ਉਹ ਉਸ ਟਾਈਮ 2007 ਤੋਂ ਅੱਜ ਤਾਈਂ ਅਸੀਂ ਰਿਆੜ ਸਾਹਿਬ ਦੇ ਨਾਲ ਜੁੜੇ ਸੀ ਰਿਆੜ ਸਾਹਿਬ ਦਾ ਇੱਕੋ ਚੀਜ਼ ਸੀ ਵੀ ਜਦੋਂ ਵੀ ਉਹਨੇ ਆਉਣਾ ਮਿਡ ਵੈਸਟ ਤੇ ਹਰਿਆਣਾ ਵਿੱਚ ਆਉਣਾ ਤੇ ਪਹਿਲਾਂ ਕਾਲ ਆਈ ਹੁੰਦੀ ਸੀ ਪੰਮਾ ਜੀ ਮੈਨੂੰ ਪੰਮਾ ਜੀ ਸੱਦਦੇ ਪੰਮਾ ਜੀ ਅਸੀਂ ਤੁਹਾਡੇ ਸ਼ਹਿਰ ਆ ਰਹੇ ਹਾਂ ਤੇ ਆਪਣਾ ਟਾਈਮ ਕੱਢ ਕੇ ਰੱਖਿਓ ਉਹ ਜੀ ਇੰਨੇ ਨਿੱਘੇ ਸੁਭਾਅ ਦੇ ਜਿਸ ਵੀ ਬੰਦੇ ਨੂੰ ਮਿਲਦੇ ਸੀ ਉਹਨੂੰ ਅਪਣਾਉਂਦੇ ਸੀ ਆਪਣਾ ਬਣਾ ਲੈਂਦੇ ਸੀ ਤੇ ਉਹਨਾਂ ਤੋਂ ਆਪਣਾਪਣ ਸੀ ਪਰ ਜਿੱਡੀਆਂ ਦੋਨੇ ਸ਼ਖਸੀਅਤਾਂ ਜਾਣ ਦੇ ਵਿੱਚ ਪੰਜਾਬੀਅਤ ਨੂੰ ਘਾਟਾ ਪਿਆ ਬਹੁਤ ਜ਼ਿਆਦਾ ਉਹ ਨਾ ਪੂਰਾ ਹੋਣ ਵਾਲਾ ਘਾਟਾ ਕਿਉਂਕਿ ਦੋਨੋਂ ਹੀ ਪੰਜਾਬੀ ਸਿਹਤ ਨਾਲ ਪੰਜਾਬੀ ਕਹਿ ਲਈਏ ਨਿਊਜ਼ ਨਾਲ ਜੋ ਪੱਤਰਕਾਰੀ ਨਾਲ ਜੋ ਉਹਨਾਂ ਦਾ ਸੀਗਾ ਲੇਖ ਲਿਖਣ ਦਾ ਬੋਲਣ ਦਾ ਜੋ ਕੁਛ ਵੀ ਸੀ ਉਹ ਪੰਜਾਬੀ ਜਗਤ ਨੂੰ ਜੋ ਪੰਜਾਬੀਅਤ ਨਾਲ ਪਿਆਰ ਕਰਨ ਵਾਲੇ ਬਹੁਤ ਜ਼ਿਆਦਾ ਉਹ ਘਾਟਾ ਪਿਆ ਉਸ ਚੀਜ਼ ਦਾ ਜੀ ਤੇ ਬਾਕੀ ਤੁਸੀਂ ਗੱਲ ਕੀਤੀ ਢੇਸੀ ਸਾਹਿਬ ਉਹਨਾਂ ਦੇ ਜੋ ਉੱਥੇ ਫਿਊਨਰ ਹਾਲ ਬਣਾਉਣਾ ਸੀਨੀਅਰ ਸਿਟੀਜ਼ਨ ਸੋਸਾਇਟੀ ਦਾ ਉਹ ਸੁਪਨਾ ਆ ਉਸ ਸੁਪਨੇ ਨੂੰ ਆਪਾਂ ਉਸ ਦਿਨ ਮੈਂ ਜਿੱਦਣ ਉਹਨਾਂ ਦੇ ਸੰਸਕਾਰ ਤੋਂ ਬਾਅਦ ਗੁਰੂ ਘਰ ਦੇ ਵਿੱਚ ਵੀ ਪ੍ਰੋਗਰਾਮ ਸੀ ਮੈਂ ਉੱਥੋਂ ਸਟੇਜ ਤੋਂ ਬੋਲਿਆ ਸੀ ਵੀ ਇਹਨਾਂ ਦਾ ਜੋ ਵੀ ਸੁਪਨਾ ਆ ਜੋ ਫਿਊਨਰ ਹਾਲ ਬਣਾਉਣ ਦਾ ਕਿਉਂਕਿ ਜਿਹੜੇ ਸੀਨੀਅਰ ਸੋਸਾਇਟੀ ਵਾਲੇ ਆ ਉਹ ਸਾਰੇ ਰਿਟਾਇਰ ਆ ਉਹਨਾਂ ਕੋਲ ਇਨਕਮ ਦਾ ਕੋਈ ਸੋਰਸ ਨਹੀਂ ਹੈ ਉਹਨਾਂ ਦਾ ਸਾਨੂੰ ਯੰਗ ਜਨਰੇਸ਼ਨ ਨਾਲ ਜੁੜਨਾ ਪੈਣਾ ਜਿੰਨੇ ਸਾਰੇ ਗੁਰਦੁਆਰੇ ਨਾਲ ਹਮਲਾ ਮਾਰ ਕੇ ਜੋ ਉਹਨਾਂ ਦਾ ਸੁਪਨਾ ਆ ਅਧੂਰਾ ਸੁਪਨਾ ਆ ਉਹ ਆਪਾਂ ਜ਼ਰੂਰ ਪੂਰਾ ਕਰੀਏ ਇਹ ਮੇਰੀ ਜਿੰਨੇ ਵੀ ਇੰਡੀਅਨ ਐਪਲਸ ਜਾਂ ਬਾਹਰੋਂ ਵੀ ਜਿੰਨੀ ਸੰਗਤ ਸੁਣ ਰਹੀ ਆ ਬਾਹਰੋਂ ਕਿਉਂਕਿ ਢੇਸੀ ਸਾਹਿਬ ਨੂੰ ਪਿਆਰ ਕਰਨ ਵਾਲੇ ਜੋ ਵੀ ਆ ਉਹ ਕੋਈ ਵੀ ਕਿੱਥੇ ਕਿਤੇ ਵੀ ਪੈਰ ਪਛਾਣ ਨਹੀਂ ਖਿੱਚਣਗੇ ਤੇ ਆਪਾਂ ਮੇਰਾ ਖਿਆਲ ਵੀ ਉਹ ਇਹਨਾਂ ਦਾ ਸੀਨੀਅਰ ਸੋਸਾਇਟੀ ਦਾ ਇੱਕ ਅਕਾਊਂਟ ਹੈਗਾ ਆ ਉਹਨੂੰ ਆਪਾਂ ਆਪਣੇ ਆਉਣ ਵਾਲੇ ਪ੍ਰੋਗਰਾਮਾਂ ਵਿੱਚ ਉਹ ਅਕਾਊਂਟ ਵੀ ਸਾਂਝਾ ਕਰ ਸਕਦੇ ਹਾਂ ਜਿਹਨਾਂ ਨੇ ਬਾਹਰੋਂ ਵੀ ਡੋਨੇਸ਼ਨ ਕਰਨੀ ਆ ਤੇ ਉਹ ਇੱਕ ਉਹਨਾਂ ਦਾ ਸੁਪਨਾ ਜਿਹੜਾ ਅਧੂਰਾ ਆ ਉਹਨੂੰ ਆਪਾਂ ਪੂਰਾ ਜ਼ਰੂਰ ਕਰੀਏ ਰਲ ਮਿਲ ਕੇ ਜੀ ਜੀ ਪਰਮਜੀਤ ਸਿੰਘ ਜੀ ਇੱਕ ਸੈਕਿੰਡ ਆਪਾਂ ਇੱਕ ਕਾਲਰ ਲਵਾਂਗੇ ਉਹ ਕਾਲ ਮੈਂ ਕੁਛ ਪੁੱਛਣਾ ਚਾਹੁੰਦੇ ਨੇ ਨਹੀਂ ਉਹ ਮੈਨੂੰ ਲੱਗਦਾ ਹੈਂਗਅਪ ਕਰ ਗਏ ਅਤੇ ਆਪਾਂ ਗੱਲਬਾਤ ਇਹੀ ਆ ਕਿ ਇੱਕ ਕਾਲਰ ਇਹਨਾਂ ਨੂੰ ਵਿੱਚੋਂ ਸਤਵੰਤ ਸਿੰਘ ਜੀ ਨਿੱਜਰ ਜਿਹੜੇ ਆਪਣੇ ਲੋਕਲ ਨੇ ਉਹਨਾਂ ਦਾ ਸਵਾਗਤ ਕਰ ਲਈਏ ਜੀ ਸਤਵੰਤ ਸਿੰਘ ਨਿੱਜਰ ਜੀ ਤੁਸੀਂ ਔਨ ਏਅਰ ਹੋ ਜੀ ਪਹਿਲਾਂ ਤਾਂ ਤੁਹਾਡਾ ਨਿੱਘਾ ਸਵਾਗਤ ਹੈ ਜਸ ਟੀਵੀ 'ਤੇ ਜੀ ਪਹਿਲਾਂ ਮੇਰੇ ਵੱਲੋਂ ਸਾਰੇ ਜਸ ਟੀਵੀ ਦੀ ਟੀਮ ਨੂੰ ਤੇ ਬਰਾੜ ਸਾਹਿਬ ਤੁਹਾਨੂੰ ਤੇ ਜਸ ਟੀਵੀ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆਪਾਂ ਗੱਲ ਕਰਦੇ ਪਏ ਸੀ ਜੀ ਪੰਮਾ ਸਾਹਿਬ ਜਿਹੜੇ ਤੁਸੀਂ ਜਾਣਦੇ ਹੋ ਕਿ ਗ੍ਰੀਨਵੁੱਡ ਰਹਿੰਦੇ ਨੇ ਸਾਬਕਾ ਪ੍ਰਧਾਨ ਨੇ ਇਹਨਾਂ ਨੇ ਦੱਸਿਆ ਕਿ ਆਪਾਂ ਫਰੋਡ ਬਾਰੇ ਗੱਲ ਕਰਦੇ ਸੀ ਆਪਾਂ ਤੁਹਾਡਾ ਪੁਆਇੰਟ ਵਿਊ ਲੈਣਾ ਚਾਹੁੰਦੇ ਕਿ ਜਿਹੜੇ ਫਰੋਡ ਦੀਆਂ ਕਾਲਾਂ ਆ ਰਹੀਆਂ ਉਹਦੇ ਬਾਰੇ ਤੁਸੀਂ ਕਿਸ ਤਰ੍ਹਾਂ ਪਹਿਲਾਂ ਤਾਂ ਕਮਿਊਨਿਟੀ ਨੂੰ ਅਵੇਅਰ ਕਰਨਾ ਚਾਹੁੰਦੇ ਉਸ ਤੋਂ ਪਹਿਲਾਂ ਤੁਸੀਂ ਆਪਣਾ ਜਿਹੜਾ ਦੱਸ ਦਿਓ ਕਿ ਤੁਸੀਂ ਕਿਹੜੀ ਸਿਟੀ 'ਚ ਰਹਿੰਦੇ ਆ ਅਤੇ ਤੁਹਾਡਾ ਪਿੰਡ ਪਿੱਛੋਂ ਪਿੰਡ ਪਿਛੋਕੜ ਕਿਹੜਾ ਆ ਮੇਰਾ ਪੰਜਾਬ ਦੇ ਵਿੱਚ ਪਿੰਡ ਨਿਜਰਾ ਹੈ ਜੀ ਤੇ ਜ਼ਿਲ੍ਹਾ ਜਲੰਧਰ ਦੇ ਵਿੱਚ ਪੈਂਦਾ ਹੈ ਜੀ ਤੇ ਅਸੀਂ ਮੈਂ ਗ੍ਰੀਨਵੁੱਡ ਲੁਧਿਆਣਾ ਦੇ ਵਿੱਚ ਰਹਿ ਰਹੇ ਹਾਂ ਜੀ ਤੇ ਦੂਸਰੀ ਜਿਹੜੀ ਤੁਸੀਂ ਗੱਲ ਬਰਾੜ ਸਾਹਿਬ ਕੀਤੀ ਆ ਬਈ ਫਰਾਡ ਦੀਆਂ ਕਾਲਾਂ ਬਾਰੇ ਫਰਾਡ ਦੀਆਂ ਕਾਲਾਂ ਤੇ ਇੰਨੀਆਂ ਆ ਰਹੀਆਂ ਉਹ ਇਸ ਤਰ੍ਹਾਂ ਵੀ ਬੈਂਕ ਦੇ ਵਿੱਚੋਂ ਕਈ ਤੇ ਜਿੱਦਾਂ ਹੁਣ ਅਸੀਂ ਟਰੈਕਿੰਗ ਲੈਣ ਦੇ ਵਿੱਚ ਆ ਤੇ ਈਐਲਡੀ ਦੇ ਥਰੂ ਬਣਾ ਕੇ ਬਣ ਕੇ ਜੀ ਈਐਲਡੀ ਵਾਲੇ ਕਦੇ ਟੈਕਸ ਵਾਲੇ ਕਦੇ ਮਤਲਬ ਇਹਦਾ ਕਦੇ ਬੈਂਕ ਦਾ ਕਰਕੇ ਬਹੁਤ ਕਾਲਾਂ ਆ ਰਹੀਆਂ ਮੈਂ ਤੇ ਸੰਗਤ ਨੂੰ ਇੱਥੋਂ ਤੱਕ ਬੇਨਤੀ ਕਰੂੰਗਾ ਵੀ ਕੋਈ ਵੀ ਕਾਲ ਜਾਂ ਇਮੀਗ੍ਰੇਸ਼ਨ ਦਾ ਕਰਕੇ ਜਾਂ ਕਿਸੇ ਦਾ ਕਰਕੇ ਵੀ ਤੁਹਾਨੂੰ ਆਉਂਦੀ ਆ ਜੇ ਤੁਹਾਨੂੰ ਕੋਈ ਲੈਟਰ ਨਹੀਂ ਆਉਂਦਾ ਤੇ ਕਾਲ ਦੇ ਉੱਤੇ ਕੋਈ ਆਨਸਰ ਦੇਣ ਦੀ ਲੋੜ ਨਹੀਂ ਉਹ ਸਿਰਫ ਤੁਹਾਡੇ ਤੋਂ ਇੱਕ ਕਈ ਵਾਰੀ ਉਹ ਸਕੈਮ ਕਾਲ ਜਿਹੜੀ ਆ ਉਹ ਤੁਹਾਡੇ ਤੋਂ ਜਿਸ ਕਰਾਉਣਾ ਮੰਗਦੇ ਆ ਕਿਸੇ ਨਾ ਕਿਸੇ ਤਰੀਕੇ ਤਰ੍ਹਾਂ ਤੁਸੀਂ ਈਐਲਡੀ ਲੈਣਾ ਚਾਹੁੰਦੇ ਆ
ਤੁਹਾਡੇ ਅਕਾਊਂਟ ਦੇ ਵਿੱਚ ਆਇਆ, ਤੁਹਾਡੀ ਲੈਟਰ ਹੀ ਨਿਕਲੀ ਆ, ਇੱਦਾਂ ਦੇ ਬਹੁਤ ਤਰ੍ਹਾਂ ਦੀਆਂ ਆਉਂਦੀਆਂ। ਤੇ ਉਹਦੇ ਤੋਂ ਸੰਗਤ ਨੂੰ ਬਹੁਤ ਅਵੇਅਰ ਹੋਣਾ ਚਾਹੀਦਾ। ਜਿਹੜੇ ਸੁਣ ਰਹੇ ਪ੍ਰੋਗਰਾਮ ਬਹੁਤ ਸਿਆਣੇ ਸਾਡੇ ਸਰੋਤੇ ਆ, ਜੇ ਕੋਈ ਨਹੀਂ ਇਸ ਚੀਜ਼ ਦਾ ਪਤਾ, ਕਈ ਵਾਰੀ ਸਿਆਣੇ ਬਜ਼ੁਰਗ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ, ਆਪਾਂ ਉਦੇ ਕਹਿ ਦਈਦਾ ਹਾਂ ਜਿਸ ਆ, ਤੇ ਉਹ ਜਿਸ ਦੇ ਨਾਲ ਹੀ ਉਹ ਜਿਹੜਾ ਦੂਏ ਪਾਸੇ ਉਹ ਲੈ ਜਾਂਦੇ, ਆਪਣੀ ਬਿਲਕੁਲ ਕੋਈ ਇਨਫੋਰਮੇਸ਼ਨ ਨਹੀਂ ਦੇਣੀ ਚਾਹੀਦੀ। ਜੀ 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 ਇਸੇ ਤਰ੍ਹਾਂ ਹੀ ਆਪਾਂ ਪੰਮਾ ਸਿੰਘ ਨੇ ਵੀ ਦੱਸਿਆ ਕਿ ਕਾਫੀ ਕਾਲਾਂ ਇਮੀਗ੍ਰੇਸ਼ਨ ਦੀਆਂ ਜਾਂ ਸਟੇਟ ਆਫ ਇੰਡੀਆਨਾ ਦੀਆਂ ਹੋਰ ਆਲੇ ਦੁਆਲੇ ਇਸ ਤਰ੍ਹਾਂ ਦੀਆਂ ਕਾਲਾਂ ਆਉਂਦੀਆਂ। ਇਹ ਜਿਹੜਾ ਤੁਹਾਡਾ ਬਹੁਤ ਧੰਨਵਾਦ, ਤੁਸੀਂ ਬਹੁਤ ਵਧੀਆ ਗੱਲ ਕੀਤੀ ਕਿ ਸਾਰੀ ਸੰਗਤ ਨੂੰ ਅਵੇਅਰ ਕਰੋ, ਆਪਣੇ ਜਿੰਨੇ ਵੀ ਪੰਜਾਬੀ ਕਮਿਊਨਿਟੀ ਆ, ਕਈ ਵਿਚਾਰੇ ਬਹੁਤ ਹੀ ਸ਼ਰੀਫ ਨੇ, ਉਹਨਾਂ ਤੋਂ ਜਿੱਦਾਂ ਪੰਮਾ ਜੀ ਨੇ ਦੱਸਿਆ ਕਿ ਕਿਸੇ ਬੰਦੇ ਤੋਂ $5,000 ਲੈ ਗਏ। ਇੱਦਾਂ ਤੇ ਅੱਗੇ ਵੀ ਦੋ ਤਿੰਨ ਕਾਲਾਂ ਮੈਨੂੰ ਕੈਲੀਫੋਰਨੀਆ ਤੋਂ ਵੀ ਆਈਆਂ ਸੀਗੀਆਂ। ਇਹ ਜਿਹੜੀਆਂ ਚੀਜ਼ਾਂ ਆ ਉਹ ਇਸ ਤਰੀਕੇ ਨਾਲ ਤੁਹਾਨੂੰ ਲਿੰਕ ਕਰਦੇ ਆ ਵੀ ਜਾਂ ਤੁਹਾਡਾ ਬੰਦਾ ਪੁਲਿਸ ਨੇ ਫੜ ਲਿਆ, ਤੁਹਾਡਾ ਜਿਹੜਾ ਕਾਲ ਤੁਹਾਨੂੰ ਜਾਣੀ ਆ ਉਹ ਤੁਹਾਡੇ ਪੇਰੈਂਟਸ ਤੇ ਕਿਸੇ ਜਾਣੀ ਆ ਜਿਹਦਾ ਉਹਨਾਂ ਦੱਸਣਾ, ਅਸੀਂ ਤੁਹਾਨੂੰ ਬੰਦਾ ਛਡਾ ਦਿੰਦੇ ਹਾਂ ਜਾਂ ਤੁਹਾਡੀ ਕੋਈ ਲੈਟਰ ਹੀ ਨਿਕਲ ਆਈ ਆ। ਇੱਦਾਂ ਜਿਹੜੀ ਠੱਗ ਠੱਗੀ ਜਿਹੜੀ ਆ ਦੋ ਤਿੰਨਾਂ ਥਾਵਾਂ ਤੋਂ ਸੁਣੀ ਆ ਤੇ ਸੁਣਨ 'ਚ ਵੀ ਆਈ ਆ, ਉਹ 'ਚ ਬਿਹਤਰ ਇਹੀ ਆ ਵੀ ਜੇ ਤੁਹਾਡਾ ਕੋਈ ਫੋਨ ਨੰਬਰ ਤੁਹਾਡਾ ਤੁਹਾਡੇ ਕਿ ਪੇਰੈਂਟਸ ਦਾ ਜਾਂ ਕਿ ਰਿਸ਼ਤੇਦਾਰ ਦਾ ਉਹ ਜਾਂ ਬੇਟੇ ਦਾ ਜਾਂ ਬਾਪ ਦਾ ਹੋਰ ਕਿਸੇ ਦਾ ਵੀ ਲੱਗਦਾ ਪੇਰੈਂਟ ਦੇ ਵਿੱਚੋਂ ਬੇਟੀ ਦਾ ਲੱਗਦਾ ਜਾਂ ਬੇਟੇ ਦਾ ਲੱਗਦਾ, ਉਹ ਨੰਬਰ ਉਹਨਾਂ ਦਾ ਹੁੰਦਾ ਤੇ ਤੁਸੀਂ ਪਲੀਜ਼ ਕਿਸੇ ਹੋਰ ਨੰਬਰ ਤੋਂ ਤੁਸੀਂ ਆਪਣੇ ਉਹ ਰਿਸ਼ਤੇਦਾਰ ਨੂੰ ਕਾਲ ਕਰ ਲਓ, ਇਹਨਾਂ ਦੀ ਕਾਲ ਕੱਟ ਕੇ ਜੇ ਤੁਸੀਂ ਕਾਲ ਕਰੋ ਤੇ ਕਾਲ ਜਾਣੀ ਨਹੀਂ ਉਹਨਾਂ ਨੂੰ, ਉਹਨਾਂ ਕੋਲ ਹੀ ਜਾਂਦੀ ਹੈ। ਇਸ ਕਰਕੇ ਅਵੇਅਰਨੈਸ ਕਰਨੀ ਬਹੁਤ ਜ਼ਰੂਰੀ ਆ ਜੀ, ਕਿਉਂਕਿ ਮੋਸਟਲੀ ਕਾਲਾਂ ਜਿਹੜੀਆਂ ਨੇ, ਮੈਂ ਦੱਸਣਾ ਚਾਹੁੰਦਾ ਕਿ ਇਹ ਕੰਪਿਊਟਰ ਤੋਂ ਕਾਲਾਂ ਆਉਂਦੀਆਂ ਨੇ, ਕੋਈ ਕਿਤੇ ਨਹੀਂ ਬੈਠੇ, ਸਿਰਫ ਕਿਤੇ ਵੀ ਸੈੱਲ ਟਾਵਰ ਦੇ ਕੋਲ ਬੈਠ ਕੇ ਕੰਪਿਊਟਰ ਔਨ ਕੀਤਾ ਹੋਇਆ, ਕੰਪਿਊਟਰ ਤੋਂ ਕਾਲ ਆ ਰਹੀ ਇਹ। ਤੇ ਜਿਸ ਤਰ੍ਹਾਂ ਤੁਹਾਨੂੰ ਨਿੱਜਰ ਸਾਹਿਬ ਨੇ ਦੱਸਿਆ ਕਿ ਅਵੇਅਰ ਹੋਵੋ, ਅਵੇਅਰ ਹੋਣਾ ਇੱਕ ਬਹੁਤ ਹੀ ਜ਼ਰੂਰੀ ਗੱਲ ਆ, ਕਿਉਂਕਿ ਕਮਿਊਨਿਟੀ ਦੇ ਵਿੱਚ ਜੇ ਆਪਾਂ ਨੂੰ ਇੱਕ ਦੂਜੇ ਨਾਲ ਗੱਲ ਨਹੀਂ ਕਰਾਂਗੇ ਤਾਂ ਪਤਾ ਨਹੀਂ ਲੱਗੂਗਾ, ਜੇ ਪਤਾ ਨਹੀਂ ਲੱਗੂਗਾ ਆਪਾਂ ਦੱਸ ਨਹੀਂ ਸਕਦੇ। ਜ਼ਰੂਰ ਜੋ ਵੀ ਕਿਸੇ ਨੂੰ ਇਨਫੋਰਮੇਸ਼ਨ ਮਿਲਦੀ ਆ ਉਹ ਜ਼ਰੂਰ ਸਾਨੂੰ ਕਾਲ ਕਰਕੇ, ਜਾਂ ਪੰਮਾ ਸਾਹਿਬ ਵੀ ਜੁੜੇ ਹੋਏ ਨੇ ਗੁਰੂ ਘਰ ਨਾਲ, ਜਾਂ ਤੁਸੀਂ ਦੂਸਰੇ ਗੁਰੂ ਘਰ ਜਾ ਕੇ ਸੰਗਤ ਵਿੱਚ ਇਹ ਗੁਰਦੁਆਰੇ ਵਾਲਿਆਂ ਨੂੰ ਕਹੋ ਕਿ ਤੁਸੀਂ ਆਹ ਅਨਾਊਂਸ ਕਰੋ ਜੀ, ਇੱਦਾਂ ਇੱਦਾਂ ਹੋਈ ਆ, ਜਿਹੜੀ ਵੀ ਘਟਨਾ ਵਰਤਦੀ ਆ ਵਾਪਰਦੀ ਉਹ, ਜਾਂ ਆਪਣੇ ਕੋਲ ਪਲੇਟਫਾਰਮ ਹੈ ਇਸ ਵੇਲੇ, ਆਪਣੇ ਇੰਡੀਅਨ ਆਪਸ ਇੰਡੀਆਨਾ ਦੇ ਵਿੱਚ ਬੈਠੇ ਹਾਂ, ਟੀ ਵੀ ਚੈਨਲ ਲੈ ਕੇ ਬੈਠੇ ਹਾਂ, ਜਿਹੜਾ ਜਸ ਟੀ ਵੀ ਨੇ ਬਹੁਤ ਵੱਡਾ ਸਾਨੂੰ ਇੱਕ ਪਲੇਟਫਾਰਮ ਦਿੱਤਾ, ਆਪਾਂ ਉਹਨੂੰ ਯੂਜ਼ ਕਰਕੇ ਮੈਂ ਚਾਹੂੰਗਾ ਕਿ ਇਨਫੋਰਮੇਸ਼ਨ ਜਿਹੜੀ ਆ ਜ਼ਰੂਰ ਗਾਂਹ ਪਹੁੰਚਾਈ ਜਾਵੇ ਹਰ ਇੱਕ ਤੱਕ, ਤਾਂ ਕਿ ਇੱਦਾਂ ਦੇ ਜਿਹੜੇ ਛੋਟੇ ਛੋਟੇ ਫਰੋਡ ਨੇ ਉਹ ਬੰਦ ਕੀਤੇ ਜਾਣ। ਅਤੇ ਨਿੱਜਰ ਸਾਹਿਬ ਇਸੇ ਤਰ੍ਹਾਂ ਇਹ ਸਿਲਸਿਲਾ ਤਾਂ ਚੱਲਦਾ ਰਹਿਣਾ, ਆਪਾਂ ਲੋਕਾਂ ਨੂੰ ਅਵੇਅਰ ਕਰਦੇ ਰਹਿਣਾ। ਬਾਕੀ ਤੁਸੀਂ ਬਹੁਤ ਨਜ਼ਦੀਕੀ ਸੀਗੇ ਢੇਸੀ ਸਾਹਿਬ ਦੇ, ਜਿਹੜਾ ਆਪਾਂ ਹੁਣੇ ਗੱਲ ਕਰ ਪਾਏ ਦੇ ਪੰਮਾ ਜੀ ਨਾਲ, ਕਿ ਤੁਹਾਡੇ ਤੱਕ ਵੀ ਇਹ ਗੱਲ ਪਹੁੰਚੀ ਜਾਂ ਨਹੀਂ ਕਿ ਆਪਾਂ ਜਿਹੜਾ ਉਹਨਾਂ ਦਾ ਸੁਪਨਾ ਸੀ ਉਹ ਪੂਰਾ ਕਰਨਾ? ਆਪਣੇ ਬਰਾੜ ਸਾਹਿਬ ਜੋ ਢੇਸੀ ਸਾਹਿਬ ਬਹੁਤ ਮੈਂ ਉਹਨਾਂ ਨਾਲ ਕਹਿ ਲਓ 14-15 ਸਾਲ ਤੋਂ, ਵੈਸੇ ਤਾਂ ਮੈਂ ਪਹਿਲਾਂ ਤੋਂ ਵੀ ਉਹਨਾਂ ਨੂੰ ਜਾਣਦਾ, ਉਹਨਾਂ ਦਾ ਇੱਕ ਨੇਕ ਇਰਾਦੇ ਵਾਲੇ ਉੱਘੀ ਸ਼ਖਸੀਅਤ ਸੀ ਸਾਡੇ ਇੰਡੀਆਨਾ ਦੇ ਵਿੱਚੋਂ, ਜਿਹੜੇ ਉਹ ਸਾਨੂੰ ਵਿਛੋੜਾ ਦੇ ਗਈ ਹੈ ਤੇ ਉਹਨਾਂ ਦੇ ਜਿਹੜੇ ਇਰਾਦੇ ਸੀ ਆਪਾਂ ਉਹਨਾਂ ਇਰਾਦਿਆਂ ਨੂੰ ਉਦਮ ਦੇ ਨਾਲ ਜਿੰਨਾ ਆਪਾਂ ਸਹਿਯੋਗ ਕਰ ਸਕਦੇ ਹਾਂ ਵੱਧ ਤੋਂ ਵੱਧ ਮੈਂ ਕਰਨ ਦੀ ਇੱਛਾ ਕਰਦਾ ਵੀ ਆਪਾਂ ਨੂੰ ਉਹ ਜੋ ਵੀ ਉਹਨਾਂ ਨੇ ਸੀਨੀਅਰ ਸਿਟੀਜ਼ਨ ਸਿੱਖ ਸੁਸਾਇਟੀ ਚਲਾਈ, ਜੋ ਉਹਨਾਂ ਨੇ ਕੰਮ ਆਰੰਭੇ ਆ ਆਪਾਂ ਉਹਨਾਂ ਕੰਮ ਉਹਨਾਂ ਕੰਮਾਂ ਦੇ ਪੂਰਨੇ ਪਾਵਾਂਗੇ ਤੇ ਪਾਉਣ ਦਾ ਆਪਾਂ ਹੋਰ ਵੀ ਸੰਗਤ ਨੂੰ ਆਪਾਂ ਇਹਦੇ ਥਰੂ ਆਪਾਂ ਕਰਾਂਗੇ। ਦੂਸਰੀ ਮੈਂ ਸ਼ਰਧਾਂਜਲੀ ਉਹਨਾਂ ਨੂੰ ਭੇਟ ਕਰਦਾ ਢੇਸੀ ਸਾਹਿਬ ਨੂੰ, ਸਾਰੀ ਸੰਗਤ ਦੇ ਵਿੱਚ ਉਹਨਾਂ ਦੇ ਪਰਿਵਾਰ ਨੂੰ ਦੁੱਖ ਇਜ਼ਹਾਰ ਕਰਦੇ ਹਾਂ ਆਪਣੇ ਗ੍ਰੀਨ ਬੋਰਡ ਦੀ ਸੰਗਤ ਵੱਲੋਂ। ਦੂਸਰੀ ਇੱਕ ਗੱਲ ਸਾਡੇ ਸਾਹਮਣੇ ਹੁਣੇ ਆਈ ਸੀ ਕਿ ਰਿਆੜ ਸਾਹਿਬ ਵੀ ਸਦੀਵੀ ਵਿਛੋੜਾ ਦੇ ਗਏ ਆ, ਉਹ ਵੀ ਇੱਕ ਉੱਘੇ ਉੱਘੇ ਲੇਖਕ ਸੀਗੇ, ਦੂਸਰਾ ਬੁਲਾਰੇ ਸੀ ਨਤਾੜਕ ਅਤੇ ਬੇਬਾਕ, ਸੱਚ ਬੋਲਣਾ ਉਹਨਾਂ ਦਾ ਇੱਕ ਪੇਸ਼ਾ ਸੀ। ਉਹਨਾਂ ਨੂੰ ਵੀ ਮੈਂ 14-15 ਸਾਲ ਤੋਂ ਰਿਆੜ ਸਾਹਿਬ ਦੀਆਂ ਸਾਰੀਆਂ ਜਿਹੜੀਆਂ ਜਸ ਪੰਜਾਬੀ ਦੇ ਉੱਤੇ ਜਿੰਨੇ ਮੁੱਦੇ ਪ੍ਰੋਗਰਾਮ ਸਾਰੇ ਸੁਣਦੇ ਰਹੇ ਆ ਤੇ ਬਹੁਤ ਵਧੀਆ ਉਹਨਾਂ ਨੇ ਆਪਣਾ ਜਿਹੜਾ ਦਿੱਤਾ ਪੇਸ਼ਗੀ ਕੀਤੀ। ਇਹ ਉਹਨਾਂ ਦੇ ਪਰਿਵਾਰ ਨੂੰ ਮੈਂ ਆਪਣੇ ਸਾਰੇ ਭਾਜੀ ਪਰਮਜੀਤ ਪ੍ਰਧਾਨ ਸਾਹਿਬ ਸਾਰੀ ਗ੍ਰੀਨ ਬੋਰਡ ਦੀ ਸੰਗਤ ਇੰਡੀਆਨਾ ਦੀ ਜਿੰਨੀ ਵੀ ਸੰਗਤ ਆ ਉਹਦੇ ਵੱਲੋਂ ਅਸੀਂ ਦੁੱਖ ਜ਼ਾਹਰ ਕਰਦੇ ਹਾਂ ਜੀ। ਜੀ ਧੰਨਵਾਦ ਤੁਹਾਡਾ, ਜਿਹੜਾ ਤੁਸੀਂ ਇੱਕ ਤਾਂ ਟਾਈਮ ਕੱਢਿਆ, ਕਿਉਂਕਿ ਹੁਣ ਦੇ ਜ਼ਮਾਨੇ ਦੇ ਵਿੱਚ ਟਾਈਮ ਕੱਢਣਾ, ਅੱਜ ਕੱਲ੍ਹ ਸਾਰੀ ਦੁਨੀਆ ਜਿਹੜੀ ਆ ਉਹ ਬਿਜ਼ੀ ਹੋਈ ਪਈ ਆ, ਕੋਈ ਇਹ ਨਹੀਂ ਦੇਖਦਾ ਕਿ ਮੇਰੇ ਆਲੇ ਦੁਆਲੇ ਕੀ ਹੋ ਰਿਹਾ, ਬਸ ਇੱਕੋ ਹੀ ਗੱਲ ਆ, ਕੰਮ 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 'ਤੇ ਭੱਜੇ ਹੋਏ ਆ।
ਸਾਨੂੰ ਥੋੜ੍ਹਾ ਲਾਈਫ ਦਾ ਸਮਾਂ ਕੱਢ ਕੇ ਮੈਂ ਤੁਹਾਨੂੰ ਇਹ ਕੁਐਸਚਨ ਪੁੱਛੂੰਗਾ ਕਿ ਜ਼ਰੂਰ ਕੀ ਕਹੋਗੇ ਕਿ ਜਿਹੜੀ ਇੰਡੀਆ ਆਪਣੀ ਸੰਗਤ ਆ, ਕਿ ਜ਼ਿਆਦਾ ਕੰਮ ਜਾਂ ਥੋੜ੍ਹਾ ਸਮਾਂ ਆਪਣੀ ਲਾਈਫ ਲਈ ਕੱਢ ਲੈਣਾ ਚਾਹੀਦਾ ਜਾਂ ਨਹੀਂ? ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਦਾ, ਮੇਰਾ ਆਪਣਾ ਇੱਕ ਰਵੱਈਆ ਆ। ਪਹਿਲੀ ਗੱਲ ਤੇ ਸਾਨੂੰ ਕਮਿਊਨਿਟੀ ਦੇ ਲਈ ਟਾਈਮ ਕੱਢਣਾ ਚਾਹੀਦਾ, ਦੂਸਰਾ ਆਪਣੇ ਪਰਿਵਾਰ ਲਈ ਟਾਈਮ ਕੱਢਣਾ ਚਾਹੀਦਾ। ਹਰ ਚੀਜ਼ ਪੈਸਾ ਨਹੀਂ, ਹਰ ਚੀਜ਼ ਪੈਸੇ ਨਾਲ ਨਹੀਂ ਖਰੀਦੀ ਜਾਂਦੀ। ਦੂਸਰੀ ਗੱਲ, ਆਪਾਂ ਕੰਮ ਜਿਹੜਾ ਕੰਮ ਤੇ ਕਰਨਾ, ਸਾਨੂੰ ਗੁਰੂ ਸਾਹਿਬ ਨੇ ਦੱਸਿਆ ਵੀ ਕਿਰਤ ਕਰਨੀ ਚਾਹੀਦੀ ਆ। ਕਿਰਤ ਓਨੀ ਕਰੋ, ਆਪਣਾ ਸਮਾਂ ਆਪਣੇ ਬੱਚਿਆਂ ਵਾਸਤੇ ਕੱਢੋ, ਆਪਣੇ ਪਰਿਵਾਰ ਵਾਸਤੇ ਕੱਢੋ, ਔਰ ਕਮਿਊਨਿਟੀ ਦੇ ਕੰਮਾਂ ਵਾਸਤੇ ਟਾਈਮ ਕੱਢੋ। ਜਿੱਦਾਂ ਤੁਸੀਂ ਜਾਣਦੇ ਆ ਵੀ ਅਸੀਂ ਤਾਂ ਹਰ ਕੰਮ ਦਾ, ਜਿੱਦਾਂ ਮੇਰੀ ਪੀਰੀ ਸਪੋਰਟਸ ਕਲੱਬ ਇੱਥੇ ਖੋਲਿਆ, ਤੁਸੀਂ ਸਾਰਿਆਂ ਨੇ ਜਿੰਨੇ ਆਪਣੇ ਅੰਡਿਆਨਾ ਦੇ ਸੀਗੇ ਸਾਰਿਆਂ ਨੇ ਸਾਥ ਦਿੱਤਾ। ਗੁਰੂ ਘਰ ਦਾ ਜੋ ਮੁੱਢ ਬੰਨਿਆ ਉਹਦੇ ਵਿੱਚ ਵੀ ਜਿੰਨਾ ਵੀ ਸਾਡੇ ਤੋਂ ਵੱਧ ਟਾਈਮ ਦੇ ਹੋਇਆ ਅਸੀਂ ਦਿੱਤਾ। ਤੇ ਸੰਗਤ ਦੇ ਵਿੱਚ ਵਿਚਰਨ ਲਈ ਤੇ ਸਾਨੂੰ ਹਰ ਇੱਕ ਚੀਜ਼ ਦੀ ਨੌਲੇਜ ਰੱਖਣੀ ਬਹੁਤ ਜ਼ਰੂਰੀ ਆ। ਆਪਾਂ ਕੋਈ ਦੁੱਖ ਦਾ ਜਾਂ ਸੁੱਖ ਦਾ ਜਾਂ ਕੋਈ ਹੋਰ ਨੇਕ ਕੰਮ ਆਪਾਂ ਤਾਂ ਹੀ ਕਰ ਸਕਦੇ ਹਾਂ ਜੇ ਆਪਾਂ ਟਾਈਮ ਕੱਢ ਸਕਦੇ ਹਾਂ। ਤੇ ਜੇ ਖੂਹ ਦੇ ਭੌੜਨ ਨੂੰ ਆਪਾਂ ਗੇੜਾ ਹੀ ਦੇਈ ਜਾਣੇ ਆ ਤੇ ਹੋਰ ਕਿਸੇ ਦਾ ਪਤਾ ਹੀ ਨਹੀਂ ਦੁਨੀਆਂ ਕਿੱਥੇ ਆ ਕਿੱਥੇ ਨਹੀਂ। ਤੇ ਜੋ ਆਪਣੇ ਪਰਿਵਾਰਾਂ ਦੇ ਵਿੱਚ ਆਪਾਂ ਸਾਰੇ ਜਾਣਦੇ ਹਾਂ, ਜਿਹੜਾ ਪਰਿਵਾਰ ਕਮਿਊਨਿਟੀ ਨੂੰ ਟਾਈਮ ਨਹੀਂ ਦਿੰਦਾ, ਫਿਰ ਕਹਿੰਦੇ ਸਾਡੇ ਬੱਚੇ ਨਹੀਂ ਆਖੇ ਲੱਗਦੇ। ਮੈਂ ਬਹੁਤਾ ਨਾ, ਮੈਂ ਆਪਣੇ ਪਰਸਨਲ ਤੌਰ ਤੇ ਹੀ ਇਹ ਗੱਲ ਕਹਿ ਰਿਹਾ ਮੈਂ ਵੀ ਬਹੁਤ ਇਹ ਆਪਣੀ ਕਮਿਊਨਿਟੀ ਦੇ ਵਿੱਚ ਇਹ ਚੀਜ਼ਾਂ ਬਹੁਤ ਆ ਰਹੀਆਂ। ਜੀ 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 ਹਾਂਜੀ ਜੀ ਰਿਜਰ ਸਾਹਿਬ, ਤੁਹਾਡਾ ਬਹੁਤ ਧੰਨਵਾਦ। ਇਹ ਜਿਹੜੀ ਸੂਈ ਹੈ ਬਹੁਤ ਜਲਦੀ ਚੱਲਦੀ, ਪਤਾ ਨਹੀਂ ਲੱਗਾ ਗੱਲਾਂ ਗੱਲਾਂ ਦੇ ਵਿੱਚ ਟਾਈਮ ਕਦੋਂ ਹੋ ਗਿਆ। ਆਪਾਂ ਇਸੇ ਤਰ੍ਹਾਂ ਹੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਜ਼ਰੂਰ ਵਾਪਸ ਲੈ ਕੇ ਆਵਾਂਗੇ ਜਿਸ ਸਮੇਂ ਜਦੋਂ ਜ਼ਰੂਰਤ ਪੈਂਦੀ ਆ। ਮੈਂ ਆਸ ਕਰਦਾ ਕਿ ਤੁਸੀਂ ਜ਼ਰੂਰ ਜਸ ਟੀਵੀ ਲਈ ਸਮਾਂ ਕੱਢੋ ਜਿਸ ਤਰ੍ਹਾਂ ਨਿੰਜਰ ਸਾਹਿਬ ਨੇ ਅੱਜ ਕੱਢਿਆ। ਕੰਮ ਤਾਂ ਚੱਲਦੇ ਰਹਿਣੇ ਆ, ਲੇਕਿਨ ਜਿਸ ਦਿਨ ਤੁਸੀਂ ਇਹ ਦੁਨੀਆ ਛੱਡ ਕੇ ਚਲੇ ਗਏ ਉਸ ਤੋਂ ਬਾਅਦ ਜਿਹੜੇ ਬੰਦੇ ਨੇ ਸਮਾਂ ਕੱਢਿਆ ਜਾਂ ਜਿਹਨੇ ਕੋਈ ਕਮਿਊਨਿਟੀ ਦਾ ਕੰਮ ਕੀਤਾ, ਜਿਸ ਤਰ੍ਹਾਂ ਢੇਸੀ ਸਾਹਿਬ ਸੀ ਜਾਂ ਆਪਣੇ ਰਿਆੜ ਸਾਹਿਬ ਲਾ ਲਓ, ਜਿਨ੍ਹਾਂ ਨੇ ਕੋਈ ਚੰਗਾ ਕੰਮ ਕੀਤਾ ਉਹਨਾਂ ਦੀ ਹੀ ਗੱਲ ਹੋਣੀ ਆ। ਜਿਹੜਾ ਬੰਦਾ ਨਿੱਜਰ ਸਾਹਿਬ ਨੇ ਲੱਗਿਆ ਕਿ ਖੂਹ ਦੇ ਬੋਲਾਂ ਨੂੰ ਉੱਥੇ ਹੀ ਵਗਦਾ ਰਿਹਾ ਜਿਸ ਨੇ ਕੋਈ ਕਮਿਊਨਿਟੀ ਬਾਰੇ ਨਹੀਂ ਸੋਚਿਆ, ਫਿਰ ਕਮਿਊਨਿਟੀ ਨੇ ਵੀ ਉਹਦੇ ਬਾਰੇ ਕੁਛ ਨਹੀਂ ਸੋਚਣਾ। ਮੇਰਾ ਇਹ ਮੰਨਣਾ ਕਿ ਜੇ ਤੁਸੀਂ ਕਮਿਊਨਿਟੀ ਲਈ ਸੋਚਦੇ ਆ, ਕਮਿਊਨਿਟੀ ਵੀ ਤੁਹਾਡੇ ਲਈ ਜ਼ਰੂਰ ਚੰਗਾ ਸੋਚੂਗੀ। ਕੰਮ ਵੀ ਜ਼ਰੂਰੀ ਹੈ, ਪਰਿਵਾਰ ਵੀ ਜ਼ਰੂਰੀ ਹੈ, ਲੇਕਿਨ ਜਿਹੜਾ ਸਮੇਂ-ਸਮੇਂ ਦੇ ਨਾਲ ਕੋਈ ਸਮਾਂ ਕੱਢਣਾ ਉਹ ਕਮਿਊਨਿਟੀ ਲਈ ਹੋਵੇ ਜਾਂ ਗੁਰੂ ਘਰ ਲਈ ਹੋਵੇ ਜਾਂ ਤੁਹਾਡੇ ਪਰਿਵਾਰ ਲਈ ਵੀ ਹੋਵੇ, ਉਹ ਵੀ ਲਾਈਫ ਦੇ ਵਿੱਚ ਬਹੁਤ ਜ਼ਰੂਰੀ ਆ। ਇਹ ਨਾ ਹੋਵੇ ਕਿ ਕਰਦਿਆਂ ਕਰਦਿਆਂ ਲਾਈਫ ਹੀ ਖਤਮ ਹੋ ਜਾਏ ਤਾਂ ਪਤਾ ਹੀ ਨਾ ਲੱਗੇ, ਤੇ ਇਹ ਹੋਵੇ ਕਿ ਕੱਲ ਨੂੰ ਫਿਊਨਰ ਆ ਗਿਆ ਜੀ। ਜੀ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ, ਤੁਸੀਂ ਦੇਖ ਰਹੇ ਹੋ ਜਸ ਟੀਵੀ ਤੇ ਮੇਰੇ ਨਾਲ ਜੁੜੇ ਹੋਏ ਨੇ ਪਰਮਜੀਤ ਸਿੰਘ ਜੀ ਸਿੱਧੂ ਗ੍ਰੀਨਵੁੱਡ ਤੋਂ, ਇੰਡੀਅਨ ਐਪਸ ਤੋਂ, ਸੋਰੀ ਇੰਡੀਆਨਾ ਗ੍ਰੀਨਵੁੱਡ ਤੋਂ ਜਿਹੜੇ ਪਰਮਜੀਤ ਸਿੰਘ। ਪਰਮਜੀਤ ਸਿੰਘ ਜੀ, ਆਪਾਂ ਫਿਰ ਵਾਪਸ ਉਸ ਗੱਲਾਂ ਤੇ ਆਉਂਦੇ ਹਾਂ ਕਿ ਇੱਕ ਤਾਂ ਜਿਹੜੀ ਫਰੋਡ ਦੀ ਗੱਲ ਆਪਾਂ ਕੀਤੀ, ਦੂਸਰਾ ਜਿਹੜੀਆਂ ਸ਼ਖਸੀਅਤਾਂ ਛੱਡ ਕੇ ਚਲੇ ਜਾਂਦੀਆਂ, ਤੁਸੀਂ ਸੁਣਿਆ ਹੋਣਾ, ਸੁਣਦੇ ਪਏ ਸੀ ਕਿ ਨਿੱਜਰ ਸਾਹਿਬ ਨੇ ਦੱਸਿਆ ਕਿ ਸਮਾਂ ਕੱਢਣਾ ਚਾਹੀਦਾ, ਸਮਾਂ ਮੈਨੂੰ ਲੱਗਦਾ ਬਹੁਤ ਜ਼ਰੂਰੀ ਆ। ਇਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਕਿ ਜਿਹੜਾ ਸਮਾਂ ਆ ਉਹ ਤੁਹਾਨੂੰ ਲਾਈਫ ਦੇ ਵਿੱਚ ਕਿੰਨਾ ਕੁ ਜ਼ਰੂਰੀ ਕੱਢਣਾ ਹਰ ਇੱਕ ਖੇਤਰ ਲਈ? ਦੇਖੋ ਜਿਮੀ ਸਾਹਿਬ, ਸਮਾਂ ਤੁਹਾਨੂੰ ਕਮਿਊਨਿਟੀ ਲਈ ਵੀ ਘਰ ਲਈ ਵੀ ਹੈਵ ਟੂ ਦੇਣਾ ਬਣਦਾ। ਪਰ ਜੇ ਤੁਸੀਂ ਕਮਿਊਨਿਟੀ ਦੇ ਕੰਮਾਂ 'ਚ ਨਿਕਲਦੇ ਆ ਫਿਰ ਤੁਹਾਡੇ ਲਈ ਘਰ ਦਾ ਟਾਈਮ ਵੀ ਕਈ ਵਾਰ ਘੱਟ ਜਾਂਦਾ, ਕਿਉਂਕਿ ਤੁਸੀਂ ਬਾਹਰ ਬਹੁਤ ਵਧੀਆ ਕੰਮ ਕਰਕੇ ਆਉਂਦੇ ਆ ਕਮਿਊਨਿਟੀ ਲਈ। ਕਈ ਵਾਰ ਤੁਹਾਡੇ ਘਰੇ ਆਇਆਂ ਦੇ ਵੀ ਲੜਾਈ ਹੁੰਦੀ ਵੀ ਸਾਰੀ ਦਿਹਾੜੀ ਬਾਹਰ ਰਹਿ ਗਏ ਆ, ਸਾਡਾ ਘਰ ਦਾ ਕੋਈ ਦੇਖਿਆ ਨਹੀਂ ਪਿੱਛੇ ਤੁਸੀਂ ਆ ਕੇ। ਪਰ ਜੇ ਤੁਸੀਂ ਕਮਿਊਨਿਟੀ ਲਈ ਕਰਨਾ ਆ ਫਿਰ ਘਰ ਦੇ ਵਿੱਚ ਵੀ ਥੋੜ੍ਹਾ ਬਹੁਤ ਤੁਹਾਨੂੰ ਐਡਜਸਟਮੈਂਟ ਕਰਨੀ ਪੈਣੀ, ਘਰਦਿਆਂ ਨੂੰ ਵੀ ਅੰਡਰਸਟੈਂਡਿੰਗ ਹੋਣਾ ਚਾਹੀਦਾ ਵੀ ਠੀਕ ਹੈ ਭਾਈ ਇਹ ਕਮਿਊਨਿਟੀ ਦੇ ਕੰਮ ਕਰ ਰਿਹਾ। ਪਰ ਕਮਿਊਨਿਟੀ ਦੇ ਕੰਮ ਕਰਦਾ ਕਰਦਾ ਬੰਦਾ ਕਈ ਵਾਰ ਉਸ ਟਾਈਮ ਫੈਡ ਅਪ ਹੋ ਜਾਂਦਾ ਆ, ਜਦੋਂ ਉਹਦਾ ਵਿਰੋਧ ਕਰਨ ਵਾਲੇ ਸਹੀ ਕੰਮ ਕਰਦੇ ਕਰਦੇ ਵੀ, ਕਿਉਂਕਿ ਉਹ ਵਿਰੋਧ ਉਹਦਾ ਬੰਦਾ ਇਹਨਾਂ ਨੇ ਕੋਈ ਵੀ ਕਮਿਊਨਿਟੀ ਦਾ ਇੱਕ ਵੀ ਪੈਸਾ ਕਮਿਊਨਿਟੀ ਵਾਸਤੇ ਨਹੀਂ ਖਰਚਿਆ ਹੁੰਦਾ, ਨਹੀਂ ਟਾਈਮ ਦਿੱਤਾ ਹੁੰਦਾ। ਉਹਨਾਂ ਨੂੰ ਪਤਾ ਨਹੀਂ ਕੀ ਚੀਜ਼ ਦੀ ਪ੍ਰੋਬਲਮ ਆ ਜਾਂਦੀ ਆ ਵੀ ਉਹਨਾਂ ਨੇ ਉਸ ਚੀਜ਼ ਦਾ ਵਿਰੋਧ ਹੀ ਕਰਨਾ। ਅਸੀਂ ਤਾਂ ਇਹ ਚੀਜ਼ ਦੇ ਵਿੱਚੋਂ ਜਿਉਂ ਦੇ ਇੱਥੇ ਅੰਡਿਆਨਾ ਦੇ ਵਿੱਚ ਆਏ ਹਾਂ, ਮੇਰੇ ਖਿਆਲ 14-15 ਸਾਲ ਆ, 14-15 ਸਾਲ ਹੀ ਹੋ ਗਿਆ ਇਸ ਚੀਜ਼ ਨੂੰ। ਤੁਸੀਂ ਜਿੱਦਾਂ ਕਿਹਾ ਮੈਨੂੰ ਗ੍ਰੀਨਵੁੱਡ ਦਾ, ਮੈਂ ਗ੍ਰੀਨਵੁੱਡ ਦਾ ਮੈਂ ਪੂਰੇ ਇੰਡੀਆਨਾ ਇੰਡੀਅਨ ਇੰਡੀਆਨਾ ਦਾ ਹੀ ਹਾਂ, ਕਿਉਂਕਿ ਜੇ ਕਮਿਊਨਿਟੀ ਲਈ ਕੰਮ ਕਰਨਾ ਫਿਰ ਕੋਈ ਕੋਈ ਸੀਮਿਤ ਜਗ੍ਹਾ ਨੇ ਰਹਿ ਕੇ ਨਹੀਂ ਕਰ ਹੁੰਦਾ, ਤੁਸੀਂ ਉਹ ਸਾਰੀ ਕਮਿਊਨਿਟੀ ਵਾਸਤੇ ਆ, ਚਾਹੇ ਉਹ ਇੰਡੀਆਨਾ ਦੀ ਹੋਵੇ, ਚਾਹੇ ਸਨਸਨੈਟੀ ਹੋਵੇ, ਚਾਹੇ ਸ਼ਿਕਾਗੋ ਹੋਵੇ। ਅਸੀਂ ਤਾਂ ਹਰ ਇੱਕ ਟੂਰਨਾਮੈਂਟ ਮੇਲਿਆਂ 'ਚ ਵਿਚਰਦੇ ਹਾਂ, ਜਿੰਨੀ ਕੁ ਜੋ ਪਹੁੰਚ ਆ ਆਪਣੀ ਇੰਟਰਨੈਸ਼ਨ ਵੀ ਦਿੰਦੇ ਹਾਂ, ਕਮਿਊਨਿਟੀ ਦੇ ਕੰਮਾਂ ਵਾਸਤੇ ਹੀ ਕਰਦੇ ਆ ਰਹੇ ਹਾਂ ਔਰ ਕਰਦੇ ਰਹਾਂਗੇ, ਵਚਨਬੰਧ ਹੈ, ਇਸ ਤੋਂ ਭੱਜਦੇ ਨਹੀਂ। ਪਰ ਕਈ ਵਾਰ ਬੰਦਾ ਉਹਨਾਂ ਚੀਜ਼ਾਂ ਤੋਂ ਥੋੜ੍ਹਾ ਫੈਡ ਅਪ ਹੋ ਕੇ ਕਈ ਵਾਰ ਕੁਆਇਟ ਵੀ ਹੋ ਜਾਂਦਾ, ਚੁੱਪ ਵੀ ਕਰ ਜਾਂਦਾ ਵੀ ਥੋੜ੍ਹਾ ਸਮਾਂ ਯਾਰ ਕੁਆਇਟ ਰਹਿ ਕੇ ਦੇਖ ਲਈਏ ਕੀ ਚੱਕਰ ਆ। ਜੀ ਜੀ
ਇਹ ਤਾਂ ਇਸ ਤਰ੍ਹਾਂ ਗੱਲ ਹੈ ਜੀ, ਸਾਡੇ ਪੰਜਾਬੀਆਂ ਦੇ ਇੱਕ ਕਹਾਵਤ ਹੈ ਕਿ ਦਾਤੀ ਨੂੰ ਜਿਹੜੇ ਬੰਦੇ ਪਤਾ ਆ, ਦਾਤੀ ਨੂੰ ਦੋ ਦਿੰਦੇ ਤੇ ਦੋਨੇ ਪਾਸੇ ਦਿੰਦੇ, ਦੁਨੀਆਂ ਨੂੰ ਤਿੰਨੇ ਪਾਸੇ ਦਿੰਦੇ ਆ। ਕਿਉਂਕਿ ਜਿਹੜੇ ਜਿਹੜੇ ਵਿਰੋਧ ਕਰਨ ਵਾਲੇ, ਤਾਂ ਬਾਬੇ ਨਾਨਕ ਸਾਹਿਬ ਦੇ ਵੇਲੇ ਵੀ ਉਹਨਾਂ ਦਾ ਵੀ ਵਿਰੋਧ ਹੋਇਆ, ਵਿਰੋਧ ਕਰਨ ਵਾਲਿਆਂ ਦਾ ਵਿਰੋਧ ਕਰਨਾ ਹੀ ਕਰਨਾ, ਕੋਈ ਇਹ 'ਚ ਵੱਡੀ ਗੱਲ ਨਹੀਂ। ਲੇਕਿਨ ਮੈਂ ਹਰ ਇੱਕ ਬੰਦੇ ਨੂੰ ਜ਼ਰੂਰ ਕਹੂੰਗਾ ਕਿ ਤੁਸੀਂ ਜੇ ਜ਼ਿਆਦਾ ਨਹੀਂ, ਜਿਸ ਤਰ੍ਹਾਂ ਭਾਵੇਂ ਸੀਗਾ, ਘਰ ਦਾ ਜਿਹੜਾ ਫੈਮਿਲੀ ਨੂੰ ਟਾਈਮ ਵੀ ਦੇਣਾ ਜ਼ਰੂਰੀ ਆ, ਲੇਕਿਨ ਜਿੰਨਾ ਵੀ ਟਾਈਮ ਕੱਢ ਸਕਦੇ ਆ ਕਮਿਊਨਿਟੀ ਲਈ ਜ਼ਰੂਰ ਟਾਈਮ ਕੱਢੋ, ਗੁਰੂ ਘਰ ਲਈ ਟਾਈਮ ਕੱਢੋ, ਔਰ ਖਾਸ ਕਰਕੇ ਆਪਣੇ ਬੱਚਿਆਂ ਫੈਮਿਲੀ ਲਈ ਟਾਈਮ ਜ਼ਰੂਰ ਕੱਢੋ। ਕੰਮ ਕੰਮ ਕਈ ਬੰਦੇ ਸਾਰੀ ਉਮਰ ਕੰਮ ਕਰਦੇ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਲਾਈਫ ਕਦੋਂ ਓਵਰ ਹੋ ਗਈ। ਲਾਈਫ ਜਿਹੜੀ ਆ ਉਹ ਬਹੁਤ ਸ਼ੋਰਟ ਆ, ਮੈਂ ਕੱਲ੍ਹ ਵੀ ਕਿਹਾ ਸੀ ਕਿ ਲਾਈਫ ਇਜ਼ ਟੂ ਸ਼ੋਰਟ, ਪਤਾ ਨਹੀਂ ਲੱਗਣਾ ਜਦੋਂ ਸਾਹ ਨਾ ਆਇਆ ਤਾਂ ਬੰਦਾ ਵੀ ਨਹੀਂ ਹੈਗਾ, ਜੇ ਬੰਦਾ ਨਹੀਂ ਹੈਗਾ ਤਾਂ ਲਾਈਫ ਮੁੱਕ ਜਾਣੀ ਆ। ਇਸ ਕਰਕੇ ਮੈਂ ਕਹੂੰਗਾ ਕਿ ਤੁਸੀਂ ਜ਼ਰੂਰ ਆਪਣਾ ਜਿਹੜਾ ਸਮਾਂ ਆ ਉਹ ਸਾਰੇ ਪਾਸੇ ਨੂੰ ਉਹਨੂੰ ਡਿਵੋਟ ਕਰੋ ਕਿ ਹਰ ਇੱਕ ਚੀਜ਼ ਲਈ ਥੋੜ੍ਹਾ ਥੋੜ੍ਹਾ ਸਮਾਂ ਜ਼ਰੂਰ ਕੱਢਿਆ ਜਾਵੇ। ਅਤੇ ਦੂਸਰਾ ਮੇਰਾ ਇੱਕ ਜਿਹੜਾ ਤੁਸੀਂ ਵੀ ਦੇਖਿਆ ਹੋਣਾ ਪਰਮਜੀਤ ਸਿੰਘ ਜੀ, ਕਿ ਆ ਜਿਹੜਾ ਇੰਡੀਆ ਦੇ ਵਿੱਚ ਕਿਸਾਨ ਮੁੱਦੇ ਨੂੰ ਲੈ ਕੇ ਇੱਕ ਲੇਟੈਸਟ ਕਿਸੇ ਬੀਜੇਪੀ ਦੇ ਮੰਤਰੀ ਨੂੰ ਕਾਫੀ ਕੁੱਟ ਕਟਾਪਾ ਕੀਤਾ, ਜਿਹੜਾ ਮੈਨੂੰ ਮੇਰੇ ਖਿਆਲਾਂ ਵਿੱਚ ਤਾਂ ਬਹੁਤ ਮਾੜੀ ਗੱਲ ਆ ਉਹ, ਕਿ ਕੁੱਟਣ ਮਾਰਨ ਦੇ ਨਾਲ ਕੋਈ ਹੱਲ ਨਹੀਂ। ਜੇ ਤੁਸੀਂ ਮੰਤਰੀ ਜਿਹੜਾ ਆ ਉਹ ਤੁਹਾਡੇ ਲਾਇਕ ਨਹੀਂ ਹੈਗਾ, ਜਾਂ ਤੁਸੀਂ ਉਹਨੂੰ ਉਹ ਨਹੀਂ ਚੰਗੇ ਕੰਮ ਕਰ ਰਿਹਾ, ਤੁਸੀਂ ਉਹਨਾਂ ਨੂੰ ਵਾਰ ਵਾਰ ਕਿਉਂ ਚੁਣਦੇ ਹੋ? ਤੁਹਾਡਾ ਕੀ ਵਿਚਾਰ ਹੈ ਇਸ ਸਾਰੇ ਸਿਲਸਿਲੇ ਬਾਰੇ ਜੀ? ਦੇਖੋ ਜਿੰਮੀ ਸਾਹਿਬ, ਇਹ ਗੱਲ ਹੈਗੀ ਆ ਵੀ ਜੇ ਵਿਰੋਧ ਕਰਨਾ, ਵਿਰੋਧ ਕਰਦੇ ਬਹੁਤ ਤਰੀਕੇ ਆ ਜੀ, ਵਿਰੋਧ ਕਰਨ ਦੇ ਕਾਲੀਆਂ ਝੰਡੀਆਂ ਦਿਖਾ ਕੇ ਤੁਸੀਂ ਉਹਦਾ ਵਿਰੋਧ ਕਰੋ, ਨਾਅਰੇਬਾਜ਼ੀ ਕਰਕੇ ਕਰ ਸਕਦੇ ਆ, ਕੁੱਟ ਕੁਟੱਪਾ ਕਿਸੇ ਦੇ ਕੱਪੜੇ ਪਾੜਨੇ ਆ। ਆਫਟਰ ਆਲ ਉਹ ਵੀ ਪਬਲਿਕ ਨੇ ਵੋਟਾਂ ਪਾ ਕੇ ਚੁਣਿਆ ਹੋਇਆ ਨੁਮਿੰਦਾ ਆ, ਪਰ ਨੁਮਿੰਦਿਆਂ ਦੀ ਵੀ ਗਲਤੀ ਆ, ਲੀਡਰਾਂ ਦੀ ਵੀ ਗਲਤੀ ਆ, ਜੋ ਆਮ ਜਦੋਂ ਚੁਣ ਕੇ ਚੱਲ ਜਾਂਦੇ ਆ ਉਹ ਆਮ ਪਬਲਿਕ ਦੀ ਗੱਲ ਨਹੀਂ ਸੁਣਦੇ, ਕਈ ਵਾਰ ਪਬਲਿਕ ਵੀ ਫੈਡ ਅਪ ਹੋ ਜਾਂਦੀ ਆ। ਪਰ ਇੱਥੋਂ ਤੱਕ ਨਹੀਂ ਹੋਣਾ ਚਾਹੀਦਾ ਵੀ ਉਹਦਾ ਕੁੱਟ ਕਟੱਪਾ ਹੋਵੇ, ਕਿਉਂਕਿ ਉਹ ਇੱਕ ਪਬਲਿਕ ਦਾ ਹੀ ਚੁਣਿਆ ਹੋਇਆ ਸਰਵਣ ਆ। ਪਰ ਉਹਦੇ ਕੱਪੜੇ ਪਾੜ ਦੇਣੇ, ਕੱਪੜੇ ਪਾੜ ਇੱਥੋਂ ਤੱਕ ਕੱਪੜੇ ਲਾਹ ਦੇਣੇ, ਉਹਨੂੰ ਆਪਣੀ ਜਾਨ ਬਚਾਉਣ ਲਈ ਵੀ ਇੱਕ ਸਟੋਰ 'ਚ ਵੜਨਾ ਪਵੇ, ਉਹ ਇੱਥੋਂ ਤੇ ਨਹੀਂ ਕਰਨਾ ਚਾਹੀਦਾ। ਇਹ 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 ਮੁੱਦੇ ਦਾ ਹੱਲ ਨਹੀਂ, ਇਹ ਹੱਲ ਨਹੀਂ। ਇਹਦੇ ਨਾਲ ਤੁਹਾਡਾ ਜਿਹੜਾ ਆਰਗੂਮੈਂਟ ਆ ਦੋਨਾਂ ਪਾਰਟੀਆਂ 'ਚ ਜਾਂ ਜਿਹੜੀ ਆ ਆਪਣੀ ਕਮਿਊਨਿਟੀ ਸਾਂਝ ਆ ਉਹਦੇ ਵਿੱਚ ਤਰੇੜਾਂ ਜ਼ਿਆਦੀਆਂ ਪੈ ਰਹੀਆਂ, ਕਿਉਂਕਿ ਉੱਧਰ ਉਹ ਕਹਿ ਰਹੇ ਆ ਜੋ ਬੀਜੇਪੀ ਦੇ ਸੰਬੰਧ ਕਹਿ ਰਹੇ ਆ ਇਹ ਕਿਸਾਨ ਕਰ ਰਹੇ ਆ ਜਾਂ ਦੂਸਰੇ ਕਰ ਰਹੇ ਆ, ਕਾਂਗਰਸ ਵਾਲੇ ਕਰ ਰਹੇ, ਉਹ ਕਹਿ ਰਹੇ ਆ ਕਿਸਾਨ ਹੀ ਨਹੀਂ ਹੈ, ਬੜਾ ਕੁਛ ਹੋ ਰਿਹਾ ਨਾ। ਪਰ ਉਹ ਕਿਸੇ ਮਸਲੇ ਦਾ ਹੱਲ ਨਹੀਂ, ਉਸਨੂੰ ਵਿਰੋਧ ਕਰਨ ਦੇ ਬਹੁਤ ਜ਼ਿਆਦਾ ਤਰੀਕੇ ਆ। ਜਿੱਦਾਂ ਕਿਸਾਨ ਆਗੂ ਵੀ ਕਹਿ ਰਹੇ ਆ ਕਿ ਭਾਈ ਸ਼ਾਂਤਮਈ ਅਸੀਂ ਪ੍ਰਦਰਸ਼ਨ ਸਾਡੇ ਚੱਲਦੇ ਰਹਿਣਗੇ, ਵਿਰੋਧ ਸ਼ਾਂਤਮਈ ਕਰੋ, ਕਿਸੇ ਨੂੰ ਅਹਿੰਸਕ ਹੋਣ ਦੀ ਕੋਈ ਜ਼ਰੂਰਤ ਨਹੀਂ, ਵੀ ਇੱਥੋਂ ਤੱਕ ਨਹੀਂ ਵੀ ਅਸੀਂ ਉਹਦੇ ਕਿਤੇ ਕੱਪੜੇ ਪਾੜ ਦਈਏ। ਹਾਂ, ਪਰ ਲੀਡਰਾਂ ਨੂੰ ਵੀ ਇਹ ਗੱਲ ਤੇ ਗੌਰ ਦੇਣਾ ਚਾਹੀਦਾ ਵੀ ਜੇ ਸਾਡੇ ਨਾਲ ਇਹ ਕੁਛ ਹੋ ਰਿਹਾ ਵੀ ਸਾਡੇ 'ਚ ਕੁਛ ਨਾ ਕੁਛ ਤਾਂ ਖਾਮੀਆਂ ਹੈਗੀਆਂ, ਕੁਛ ਨਾ ਕੁਛ ਤਾਂ ਗਲਤੀਆਂ ਹੈ, ਜੇ ਹੋਣ ਤੇ ਫਿਰ ਇਹੋ ਜਿਹੀ ਕੋਈ ਚੀਜ਼ ਨਾ ਹੋਵੇ। ਨਹੀਂ ਤਾਂ ਬਹੁਤ ਜ਼ਿਆਦਾ ਨਿਧਾੜਕ ਲੀਡਰ ਇਹੋ ਜਿਹੇ ਫਿਰਦੇ ਆ ਜਿਹੜੇ ਆਮ ਲੋਕਾਂ ਦੇ ਵਿੱਚ ਉਹ ਕਿਸਾਨੀ ਮੁੱਦਿਆਂ ਦੇ ਵਿੱਚ ਵੀ ਜਾ ਕੇ ਉੱਥੋਂ ਦੀ ਜਾ ਕੇ ਵੀ ਆਪਣੀਆਂ ਦਸਤਖਤ ਦੇ ਆਏ ਆ। ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕਹਿਣਾ ਤੁਸੀਂ ਕਿਸੇ ਪਾਰਟੀ ਦਾ ਨਾਂ ਲੈ ਰਹੇ ਆ, ਪਰ ਉਹ ਲੀਡਰ ਵੀ ਤਾਂ ਘੁੰਮ ਹੀ ਰਹੇ ਆ, ਉਹਨਾਂ ਨੂੰ ਕੋਈ ਕੁਛ ਕਿਉਂ ਨਹੀਂ ਕਹਿ ਰਿਹਾ? ਜੀ ਜੀ, ਇਹ ਇੱਕ ਬੜਾ ਵੱਡਾ ਮੁੱਦਾ। ਦੂਜਾ ਮੈਂ ਇਹ ਕਹਿਣਾ ਚਾਹੁੰਦਾ ਜੀ, ਜਸ ਟੀਵੀ ਦੇ ਆਪਾਂ ਥਰੂ ਇੱਕ ਸੰਦੇਸ਼ ਦੇਣਾ ਚਾਹੁੰਦਾ ਕਿ ਹੁਣ ਤੁਸੀਂ ਕੋਈ ਵੀ ਕੰਮ ਕਰਦੇ ਹੋ ਉਹਨੂੰ ਬਹੁਤ ਸੋਚ ਸਮਝ ਕੇ ਕਰੋ, ਕਿਉਂਕਿ ਉਹ ਜ਼ਮਾਨਾ ਨਹੀਂ ਕਿ ਇੰਡੀਆ ਦੇ ਵਿੱਚ ਹੋਇਆ ਜਿਹੜਾ ਪਤਾ ਨਾ ਲੱਗੇ। ਹੁਣ ਫੋਨ ਦੇ ਥਰੂ, ਮੀਡੀਆ ਥਰੂ, ਉਹ ਮਿੰਟਾਂ ਸਕਿੰਟਾਂ ਦੇ ਵਿੱਚ ਪੂਰੇ ਵਰਲਡ ਵਿੱਚ ਫੈਲ ਜਾਂਦਾ। ਅਤੇ ਫਿਰ ਜਦੋਂ ਤੁਸੀਂ ਆ ਕੁੱਟ ਕਟਾਪੇ ਵਾਲੇ ਕੰਮ ਕਰਦੇ ਆ, ਉੱਥੇ ਮੈਨੂੰ ਇਹ ਲੱਗਦਾ ਕਿ ਤੁਸੀਂ ਵੀ ਗੁਰੂ ਦੇ ਸਿੱਖ ਹੋ, ਬਣੇ ਸੰਪੂਰਨ ਸਿੱਖੀ ਨਾਲ ਜੁੜੇ ਹੋਏ ਹੋ, ਕਿ ਉੱਥੇ ਆਪਣੀ ਇਹ ਛਵੀ ਛੱਡਣੀ ਕੀ ਲੱਗਦਾ ਕਿ ਅਸੀਂ ਕੁੱਟਮਾਰ ਵਾਲੇ ਬੰਦੇ ਹਾਂ? ਕੀ ਕਹੋਗੇ ਇਹਦੇ ਬਾਰੇ? ਜਿਵੇਂ ਸਾਹਿਬ, ਕਿਉਂਕਿ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਜੀ, ਸੋਸ਼ਲ ਮੀਡੀਆ ਦੇ ਵਿੱਚ ਅਸੀਂ ਦੇਖਦੇ ਆ ਰਹੇ ਹਾਂ, ਜਿੱਦਾਂ ਆਪਣੇ ਜੇ ਸੋਸ਼ਲ ਮੀਡੀਆ ਦਾ ਜਾਣੀਏ, ਗੁਰੂ ਘਰਾਂ ਦੇ ਵਿੱਚ ਵੀ ਲੜਾਈਆਂ ਬਹੁਤ ਪਹਿਲਾਂ ਵੀ ਹੁੰਦੀਆਂ ਰਹੀਆਂ। ਅਸੀਂ ਜਿਹੜੀਆਂ ਪਹਿਲਾਂ 95-94 ਚ ਵੀ ਨਿਊਯਾਰਕ ਮੇਨ ਗੁਰਦੁਆਰੇ ਚ ਵੀ ਲੜਾਈਆਂ ਹੁੰਦੀਆਂ, ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਸਹਿਮਤ ਦਾ ਸੀਗਾ ਕੋਈ ਨਿਊਜ਼ ਬਾਹਰ ਚੱਲੇਗੀ ਨਹੀਂ ਚੱਲੇਗੀ, ਕੁਛ ਵੀ ਹੋ ਗਿਆ। ਹੁਣ ਜਿੱਥੋਂ ਤੱਕ ਅਸੀਂ ਜ਼ਿਆਦਾ ਫੈਡ ਅਪ ਉਦੋਂ ਹੋਏ ਹਾਂ ਜਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਗ੍ਰੀਨਵੁੱਡ ਦੇ ਵਿੱਚ ਜੋ ਕੁਛ ਵੀ ਹੋਇਆ, ਸੋਸ਼ਲ ਮੀਡੀਆ ਸਭ ਦੇ ਹੱਥ ਦੇ ਵਿੱਚ, ਫੋਨ ਉਸੇ ਵੇਲੇ ਫੇਸਬੁੱਕ ਵਟਸਐਪ ਦਾ ਗਰੁੱਪਾਂ 'ਤੇ ਨਿਕਲ ਗਿਆ, ਉਹ ਇੰਨੀ ਕੁ ਜ਼ਿਆਦਾ ਉਹ ਇੱਕ ਕਿਸਮ ਦਾ ਵੀ ਉਹ ਸਾਰੀ ਸਿੱਖ ਕਮਿਊਨਿਟੀ ਦੀ ਜਾਂ ਕੁਛ ਕਹਿ ਲਈਏ ਵੀ ਜਿੰਨੀ ਵੀ ਕਮਿਊਨਿਟੀ ਦੀ ਉਹ ਜਿੰਨੀ ਵੀ ਬੇਇੱਜ਼ਤੀ ਹੋਈ ਆ ਉਹ ਸੋਸ਼ਲ ਮੀਡੀਆ ਥਰੂ ਹੋਈ ਆ, ਵੀ ਉਹ ਹੋਣੀ ਨਹੀਂ ਚਾਹੀਦੀ, ਉਹੋ ਜਿਹੀ ਚੀਜ਼ਾਂ ਹੋਣੀ ਚਾਹੀਦੀ। ਧੜੇਬਾਜ਼ੀ ਤੋਂ ਉੱਪਰ ਉੱਠ ਕੇ ਕੋਈ ਕਮਿਊਨਿਟੀ ਲਈ, ਕੋਈ ਸੰਗਤ ਵਾਸਤੇ, ਜੇ ਗੁਰਦੁਆਰਿਆਂ 'ਚ ਵੀ ਗੁਰਦੁਆਰਾ 'ਚ ਉਹ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਇੱਕਜੁੱਟ ਹੋ ਕੇ ਕੋਈ ਚੰਗੀ ਆਪਣੀ ਸਿੱਖ ਕਮਿਊਨਿਟੀ ਲਈ, ਪੰਜਾਬੀ ਕਮਿਊਨਿਟੀ ਲਈ
ਜੋ ਵੀ ਸਾਡੇ ਕੋਲ ਨਾਲ ਹਿੰਦੂ ਭਾਈਚਾਰਾ ਵੀ ਆ ਕੁਛ ਵੀ ਅਸੀਂ ਸਭ ਨੂੰ ਨਾਲ ਜੋੜ ਕੇ ਅਮਰੀਕਨਾਂ ਨੂੰ ਨਾਲ ਜੋੜ ਕੇ ਆਪਣੀ ਆਈਡੈਂਟੀ ਦੀ ਪਛਾਣ ਕਰਨ ਲਈ ਇੱਕਜੁੱਟ ਹੋ ਕੇ ਸਾਨੂੰ ਕੰਮ ਕਰਨ ਦੀ ਲੋੜ ਆ ਨਾ ਕਿ ਅਸੀਂ ਧੜੇ ਬੰਦੀਆਂ ਵੰਡੇ ਰਹੀਏ ਕਿਉਂਕਿ ਧੜੇ ਬੰਦੀਆਂ 'ਚ ਸਾਨੂੰ ਵੰਡਣ ਵਾਲੇ ਵੀ ਉਸੇ ਇੰਡੀਆ ਹੀ ਲੀਡਰ ਬੈਠੇ ਆ ਉਹ ਹੀ ਕਰਾ ਰਹੇ ਆ ਉੱਥੋਂ ਹੀ ਸਭ ਕੁਝ ਹੋ ਰਿਹਾ ਅਸੀਂ ਕੋਈ ਕਾਂਗਰਸ ਨਾਲ ਜੁੜਿਆ ਕੋਈ ਅਕਾਲੀਆਂ ਨਾਲ ਜੁੜਿਆ ਕੋਈ ਆਮ ਆਦਮੀ ਪਾਰਟੀ ਨਾਲ ਜੁੜਿਆ ਕੋਈ ਬੀਜੇਪੀ ਨਾਲ ਜੁੜਿਆ ਅਸੀਂ ਉਹਨਾਂ ਦੀਆਂ ਧੜੇਬਾਜ਼ੀਆਂ ਉੱਥੋਂ ਲੈ ਕੇ ਇੱਥੋਂ ਤੇ ਆ ਪਹੁੰਚੇ ਹਾਂ ਕਿਉਂਕਿ ਸਾਡਾ ਉੱਥੇ ਵਾਲੀ ਰਾਜਨੀਤੀ ਨਾਲ ਕੋਈ ਮਤਲਬ ਨਹੀਂ ਚੱਲ ਠੀਕ ਹੈ ਸਾਨੂੰ ਦਰਦ ਹੈ ਅਸੀਂ ਵੀ ਉੱਥੋਂ ਕਿਸਾਨੀ ਨਾਲ ਜੁੜੇ ਆਏ ਹਾਂ ਉਹ ਕਿਸਾਨੀ ਦਾ ਸਾਨੂੰ ਦਰਦ ਆ ਜਿਹੜੀ ਸਾਨੂੰ ਸਾਡੀਆਂ ਜ਼ਮੀਨਾਂ ਖੁੱਸ ਰਹੀਆਂ ਪਰ ਸਾਨੂੰ ਧੜੇਬਾਜ਼ੀਆਂ ਤੋਂ ਉੱਪਰ ਉੱਠ ਕੇ ਇੱਕ ਮੁੱਠ ਹੋ ਕੇ ਇਕੱਠੇ ਹੋ ਕੇ ਤੁਰਨ ਦੀ ਲੋੜ ਆ ਤੇ ਨਹੀਂ ਤਾਂ ਜੇ ਇਕੱਲੇ ਇਕੱਲੇ ਖਿਲਰੇ ਰਹੇ ਤਾਂ ਤੂੰ ਪਤਾ ਹੀ ਆ ਜੋ ਕੁਛ ਅੱਜ ਕੱਲ੍ਹ ਲੋਕਾਂ ਦਾ ਹਾਲ ਹੋ ਰਿਹਾ ਜਿਹੜੀਆਂ ਵੀ ਜਿਹੜੀਆਂ ਛੋਟੀਆਂ ਕਮਿਊਨਿਟੀਆਂ ਉਹ ਉਹ ਜੇ ਆਪਸ ਵਿੱਚ ਫਟ ਗਈਆਂ ਆ ਤੇ ਉਹ ਕਿੱਦਾਂ ਲਿਤੜ ਹੋ ਰਹੀਆਂ ਤੁਹਾਡੇ ਸਾਹਮਣੇ ਜੋ ਕੁਛ ਹੋ ਰਿਹਾ ਜੀ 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 ਮੈਂ ਇਸੇ ਕਰਕੇ ਦੁਬਾਰੇ ਫਿਰ ਰਿਮਾਇੰਡਰ ਕਰਾਂ ਕਿ ਜੋ ਪੰਮਾ ਜੀ ਕਹਿ ਰਹੇ ਨੇ ਕਿ ਤੁਸੀਂ ਜਿਹੜੇ ਲੀਡਰ ਆ ਜੇ ਉਹ ਚੁਣਨੇ ਵੀ ਆ ਤੁਸੀਂ ਪਹਿਲਾਂ ਤਾਂ ਉਹਨਾਂ ਦੀ ਬੈਕਗਰਾਊਂਡ ਦੇਖੋ ਹੁਣ ਵੋਟਾਂ ਆਉਣੇ ਵਾਲੀਆਂ ਜੇ ਸਭ ਪੱਛਮੀ ਬੰਗਾਲ ਵਿੱਚ ਹੋ ਰਹੀਆਂ ਉੱਥੇ ਆਪਾਂ ਨੂੰ ਜ਼ਰੂਰਤ ਹੈ ਕਿ ਕਿਤੇ ਵੀ ਵੋਟਾਂ ਹੋਣ ਤੁਸੀਂ ਕਿਸੇ ਵੀ ਲੀਡਰ ਦਾ ਉਹਦਾ ਬੈਕਗਰਾਊਂਡ ਦੇਖਣੀ ਚਾਹੀਦੀ ਆ ਇੱਥੇ ਜੇ ਅਮੈਰੀਕਾ ਦੀ ਗੱਲ ਕਰੀਏ ਤਾਂ ਜਦੋਂ ਇੱਥੇ ਵੋਟਾਂ ਹੁੰਦੀਆਂ ਨੇ ਕੋਈ ਵੀ ਉਹ ਅਹੁਦਾ ਦਿੱਤਾ ਜਾਂਦਾ ਜਾਂ ਅਹੁਦੇ ਨੂੰ ਜਿਹੜਾ ਬੰਦਾ ਉਸ ਅਹੁਦੇ 'ਤੇ ਆਉਂਦਾ ਉਹਦੀ ਪੂਰੀ ਬੈਕਗਰਾਊਂਡ ਚੈੱਕ ਕੀਤੀ ਜਾਂਦੀ ਕਿ ਇਹਨੇ ਕੀ ਸਟੱਡੀ ਕੀਤੀ ਔਰ ਬੰਦੇ ਨੇ ਸਾਰੀ ਉਮਰ ਕੀ ਕੰਮ ਕੀਤਾ ਤਾਂ ਇਹ ਕਰਕੇ ਉਹ ਇਹ ਲੋਕ ਕਾਮਯਾਬ ਵੀ ਨੇ ਅਤੇ ਮੈਂ ਇੱਕ ਛੋਟਾ ਜਿਹਾ ਕਾਲਰ ਜਿਹੜਾ ਸਾਡੇ ਵਿੱਚ ਉਹਨੂੰ ਲੈਣਾ ਚਾਹੁੰਦਾ ਇੱਕ ਜੀ ਤੁਸੀਂ ਆਉਂਦੇ ਹੋ ਜੀ ਤੁਹਾਡਾ ਨਿੱਘਾ ਸਵਾਗਤ ਹੈ ਜਸ ਜੀ ਵੀ ਰਾਜਕੁਮਾਰ ਜੀ ਕੀ ਹਾਲ ਚਾਲ ਨੇ ਜੀ ਤੇ ਅੱਜ ਉਹ ਆਪਾਂ ਗੱਲ ਕਰ ਰਹੇ ਸੀ ਫਰੋਡ ਬਾਰੇ ਕਮਿਊਨਿਟੀ ਬਾਰੇ ਕੀ ਸੰਦੇਸ਼ ਦਊਂਗੇ ਜੀ ਇਹਦੇ ਬਾਰੇ ਜੀ ਪਰਮਜੀਤ ਜੀ ਇਸੇ ਰਾਜਕੁਮਾਰ ਜੀ ਜੋ ਇੱਕ ਬੜੇ ਪਿਆਰੇ ਮਿੱਤਰ ਨੇ ਰਿਆੜ ਸਾਹਿਬ ਨਾਲ ਜੁੜੇ ਹੋਏ ਸੀ ਪਰਮਜੀਤ ਜੀ ਆਪਣੇ ਕੋਲ ਟਾਈਮ ਬਹੁਤ ਘੱਟ ਰਹਿ ਗਿਆ ਅਤੇ ਜਾਂਦੇ ਜਾਂਦੇ ਸ਼ੋਰਟ ਕੁਇਕ ਦੇ ਵਿੱਚ ਜੋ ਤੁਸੀਂ ਆਪਣੀ ਸਟੇਟਮੈਂਟ ਕਮਿਊਨਿਟੀ ਨੂੰ ਦੇਣਾ ਚਾਹੁੰਦੇ ਹੋ ਉਹ ਜ਼ਰੂਰ ਦੱਸ ਦਿਓ ਕਮਿਊਨਿਟੀ ਨੂੰ ਸਟੇਟਮੈਂਟ ਇਹ ਹੀ ਆ ਮੈਂ ਤਾਂ ਜਿੱਦਾਂ ਪਹਿਲਾਂ ਵੀ ਦੇ ਰਿਹਾ ਪਿਆਰ ਮੁਹੱਬਤ ਨਾਲ ਰਹੋ ਕੁਛ ਨਹੀਂ ਲੈ ਜਾਣਾ ਇਸ ਦੁਨੀਆਂ ਤੋਂ ਜੇ ਤੁਸੀਂ ਚੰਗੇ ਕਰਮ ਕਰਕੇ ਜਾਓਗੇ ਜਿੱਦਾਂ ਰਿਆੜ ਸਾਹਿਬ ਨੂੰ ਢੇਸੀ ਸਾਹਿਬ ਨੂੰ ਲੋਕੀ ਯਾਦ ਕਰ ਰਹੇ ਆ ਤੁਹਾਨੂੰ ਵੀ ਯਾਦ ਕਰਨਗੇ ਉਹ ਯਾਦਾਂ ਚੰਗੀਆਂ ਯਾਦਾਂ ਛੱਡ ਕੇ ਜਾਓ ਜਵਾਨੀ ਜਿੰਦਾਬਾਦ ਇਹਨੂੰ ਜੀਓ ਖੁਸ਼ੀ ਨਾਲ ਜੀਓ ਔਰ ਦੂਸਰਿਆਂ ਨੂੰ ਵੀ ਖੁਸ਼ਹਾਲ ਹੋਣ ਦਾ ਮੌਕਾ ਦਿਓ ਜੇ ਕੋਈ ਬੰਦਾ ਤੁਹਾਡੀ ਕਮਿਊਨਿਟੀ 'ਚ ਅੱਗੇ ਵਧਣ ਦਾ ਕੋਸ਼ਿਸ਼ ਕਰਦਾ ਉਹਦੇ ਸਪੋਰਟ ਕਰੋ ਉਹਨੂੰ ਹੱਲਾਸ਼ੇਰੀ ਦਿਓ ਨਾ ਕਿ ਉਸ ਦੀਆਂ ਲੱਤਾਂ ਖਿੱਚੋ ਕਿਉਂਕਿ ਜਿਹੜਾ ਬੰਦਾ ਕਮਿਊਨਿਟੀ ਲਈ ਕੰਮ ਕਰ ਰਿਹਾ ਮੈਂ ਪਹਿਲਾਂ ਵੀ ਦੇਖਿਆ ਸਮੇਂ ਦੀ ਬਹੁਤ ਜ਼ਿਆਦਾ ਵੈਲਿਊ ਆ ਪਰ ਉਹ ਸਮਾਂ ਕੱਢ ਕੇ ਜੇ ਕਮਿਊਨਿਟੀ ਲਈ ਕੰਮ ਕਰ ਰਿਹਾ ਉਹਦਾ ਸਾਥ ਜ਼ਰੂਰ ਦੇਣਾ ਚਾਹੀਦਾ ਅਤੇ ਇਹੀ ਮੇਰਾ ਸੰਦੇਸ਼ ਆ ਵੀ ਇਕੱਠੇ ਰਹੋ ਇਕੱਠ ਦੇ ਵਿੱਚ ਹੀ ਤੁਸੀਂ ਕੁਛ ਨਾ ਕੁਛ ਕਰ ਲਓਗੇ ਜੇ ਤੁਹਾਡਿਆਂ 'ਚ ਗਰੁੱਪਾਂ 'ਚ ਵੰਡੇ ਰਹੋਗੇ ਤਾਂ ਤੁਹਾਡਾ ਕੁਛ ਨਹੀਂ ਬਣਨਾ ਤੁਹਾਡੇ ਤੋਂ ਜੋ ਬੰਦੇ ਜੂਝ ਕਰਨ ਵਾਲੇ ਆ ਉਹ ਆਪਣਾ ਫਾਇਦਾ ਉਠਾ ਜਾਣਗੇ ਜੀ
ਧੰਨਵਾਦ ਪਰਮਜੀਤ ਸਿੰਘ ਜੀ ਤੁਹਾਡਾ, ਜਿਹੜਾ ਤੁਸੀਂ ਇਹ ਸ਼ੋਅ ਲਈ ਟਾਈਮ ਕੱਢਿਆ। ਤੇ ਦੋਸਤੋ ਇਸੇ ਤਰ੍ਹਾਂ ਅੱਜ ਦਾ ਜਿਹੜਾ ਐਪੀਸੋਡ ਆਪਾਂ ਇੱਥੇ ਸਮਾਪਤ ਕਰਾਂਗੇ ਕਿ ਟਾਈਮ ਉਹ ਹੋ ਗਿਆ, ਆਪਾਂ ਅਗਲੇ ਮੰਗਲਵਾਰ, ਸੋਮਵਾਰ ਤੇ ਮੰਗਲਵਾਰ ਫਿਰ ਨਵੀਂ ਸ਼ਖਸੀਅਤ, ਨਵਾਂ ਪ੍ਰੋਗਰਾਮ, ਨਵੀਂ ਗੱਲਬਾਤ, ਤਦ ਤੱਕ ਇਸੇ ਤਰ੍ਹਾਂ ਆਪਾਂ ਜਾਰੀ ਰੱਖਾਂਗੇ ਕਿ ਮੋਹਲੇ ਮੰਡੇ ਟਿਊਜ਼ਡੇ ਫਿਰ ਨਵੀਆਂ ਗੱਲਾਂ ਲੈ ਕੇ ਆਵਾਂਗੇ। ਤੁਸੀਂ ਦੇਖਦੇ ਰਿਹਾ ਕਰੋ ਇਸ ਤਰ੍ਹਾਂ ਜਸ ਟੀਵੀ ਤੇ, ਜ਼ਰੂਰ ਹਿੱਸਾ ਬਣਿਆ ਕਰੋ ਇਸ ਸ਼ੋਅ ਦਾ ਤਾਂ ਕਿ ਸਾਨੂੰ ਕਮਿਊਨਿਟੀ ਦੀ ਅਪਡੇਟ ਮਿਲਦੀ ਰਹੇ। ਦਿਓ ਦਿਓ ਇਜਾਜ਼ਤ ਜਿਮੀ ਬਰਾੜ ਨੂੰ, ਧੰਨਵਾਦ।